क्योंकि जिहड़ी कुदरत है ना, ये तुहाड़े थॉट्स नूं कैच करदी है। आपां बड़ी वारी सारे शख्स कहिंदे आ हाए मैं ना सोच ही जांदा सी तैनूं फोन मिलावां तेरा ही फोन आ गया। कुदरत कैच करदी आ तुहाड़े थॉट्स नूं। तो एक दिन दी गल, मैं आपदे होस्टल चों यूनिवर्सिटी डिपार्टमेंट च लैक्चर लैण जा रहा सीगा ते अध विचाले आ के मेरी इक चप्पल टुट गई। मतलब स्ट्रैप निकलिया नहीं, वो टुट ही गया। मैं ऑलरेडी 5 मिनट लेट सी। तो मैं सोचा, मैं कहा यार हुण मना वापस चलीए कि क्लास से चलीए। फिर मैं कहा देखी जाऊगी। एक माँ एक बेटी आई, दोनों आए। माँ ने कहा 100-100 दे नोट इदा हाथ च, उन्हां चों फरनैल दी गोलियां दी खुशबू आ रही सी। अच्छा, कि उन्होंने 100-100 रुपया करके उस संदूक च जोड़े सी। तो जिस कोचिंग सेंटर ते मैं जॉब करता सी, इन्हां ने 14,500 फीस मंगी। उस माँ ने कहा कि पुत्र मेरे को 8,000 ही है। तो हैड सीगा मैं, 100-150-200 किताब पढ़ लो, उन्दे नालों चंगा एक विद्वान शख्स नाल बैठ जाओ। मैं उन्हां कोल 5 मिनट भी बैठदा सी, मेरे च एक ऊर्जा एक एनर्जी आ जांदी सी। प्रोग्राम नाल जुड़े दर्शकों का बहुत बहुत स्वागत है जी। सब तो पहला प्यार ते सत्कार नाल सत श्री अकाल। यूथ है जिहड़ा, नौजवान पीढ़ी है, उन्हां नूं आएं लगदा हुंदा कन्फ्यूज हो जांदे आ मार्च च आके। तो खास करके कन्फ्यूज दो तरह हुंदियां, ठेके भी टुटदे आ, रिजल्ट भी आउंदे आ। रिजल्ट वोटां दे नहीं, रिजल्ट नौजवान प्रीख्यावां जिहड़ियां दिंदे उहनां दे आउंदे आ। उह तों बाद हरेक मापिआं दे अंदर एक सवाल हुंदा, बच्चिआं नूं की कराईए, किवें कराईए, कित्थे भेजीए। अज मेरे नाल सौरव सेठी ने, जिन्हां ने घरों भज के आपदे आप नूं स्थापित किया। घरों भजन का मतलब यह होंगे कि मापे थोड़ा चैलेंज दे देंगे, चुनौतियां दे देंगे, कहते चुनौती थानू निखारदी है। जिन्नियां भट्ठियां वे दी सोना लंघदा महंगा ही होंगे जाता। किवें रहा मसला, नौकरियां नूं पासे रख के नौकरियां देने वाला इंस्टीट्यूट उन्होंने खोलिया, ट्रेनिंग दिंदा, बंदे बनाउंदा, किवें सारा सबब जुड़िया। एक कहानी अजीब सुणांगे, जदों असी तुरन लगे शूज़ वेखदे हैं, पेंट वेखदे हैं, हाथ च दोवें चप्पलां फड़ के भी क्लास लाई, अद्धे जवाक बोर्ड वल वेखदे सी, अद्धे चप्पलां वल, ये कहानी भी सुणांगे। सब तो पहला करने स्वागत, सत श्री अकाल जी, की हाल है? बहुत बहुत। मैं पहला शुरू उत्थों करूँगा भी, ये सफ़र कितों शुरू होया, यूनिवर्सिटी आना किवें होया पटियाले, फरीदकोट तों कारोबार छड़ के। कहिंदे आ कि हर कामयाब शख्स के पिछे एक औरत का हाथ होंगे। मैं जो आपदे आप जिन्ना क भी कामयाब समझदा हाँ, उनके पिछे दो औरत हाँ, एक मेरी माँ एक मेरी भैन हाँ। तो बहुत बहुत धन्यवाद उन्होंने गुरुआ का, जिन्ना करके अज मैं इतने यूनिवर्सिटी के पढ़ाते खड़ा। जिवें तुसीं पुछिया कि सफ़र, सफ़र देखो जिंदगी दे दो ही टारगेट होंगे है, खुशी तो सुकून। तो कहिंदे आ कि जिथों जिन्ना जिवें तो मिलता जा रहा बस चक्की चलो। मेरे फादर साहब का भांड्या का बिजनेस है फरीदकोट शहर, बाबा फरीद की नगरी। मैं खुद 14 साल भांडे बेचे, जिंदगी कभी सपना नहीं लिता सी कि कभी पढ़ाई करांगे। एक ही कॉलेज साढ़े शहर च, ग्रैजुएशन बड़े धक्के घरदियां तो तरले मिन्नत करके परमिशन लैके ग्रैजुएशन की, फिर होर ज़्यादा तरले मिन्नत करके पोस्ट ग्रैजुएशन। तो उत्थे साडे कॉलेज दो ही पोस्ट ग्रैजुएशन, एक पंजाबी एक इकनोमिक्स। तो मैं पंजाबी नालों इकनोमिक्स में तवज्जो ज़्यादा दी, क्योंकि दुकानदारी करता सी ते वो दुकानदारी काम आती सी। औखे सौखे होके MA इकनोमिक्स भी हो गई, मैं टॉप भी कर गया, रटे रुटे लाए। उदो समझ घट आती सी, पर क्योंकि शुरू तो इंग्लिश मीडियम से इसलिए यूनिवर्सिटी तो गोल्ड मैडलिस्ट बन गया जी। फिर बिल्कुल फुल स्टॉप के हूँ पढ़ाई नहीं करनी। जिमें कि मैं क्या माँ भैन तो गुरु, तो मैं पहला भैन तो शुरू करदा। भैन मेरी डॉक्टर है, असी 5-6 मकान बदले है, बहुत गरीबी देखी है। इको कमरे च परिवार के 5 जी जिहड़े है साढ़े वह सौंदे होंगे सी। साड़ी भैन रात में 2-3 बजे तक पढ़ती, रात में सानू दोनों भरावों उठा के कहना कि मेरे तो सवाल पूछो। उनका सपना सी डॉक्टर बनना है, कि उसका सपना यह कि मेरे पापा चाहते हैं कि मैं डॉक्टर बना, इसलिए उन्हें पापा का सपना पूरा करने लिए डॉक्टर बनने लिए बहुत यत्न किए। तो उतों इंस्पीरेशन मिली, कि वह कहें ना कि फैमिली जिस तरह का होंगे कि तुम्हारी परसनैलिटी के जोड़े गुण होंगे ना, वो तुहाडे आले दुआले के जोड़े 5 लोग होंगे है, उन्होंने परसनैलिटी के एवरेज गुण तुहाडे च आ जाते हैं। फादर साहब मेरे रिटायर्ड हैडमास्टर, तो पढ़ाई खून च, मदर मेरे MA इकनोमिक्स, तो चलो नाल बिजनेस भी संभालते सी, भैन डॉक्टर, भरा मेरे नाल पढ़ता सी, तो कीड़े सी पढ़न दे, पर क्योंकि फैमिली बिजनेस इन्ना वधिया चलता हो तो बंदा सोचता नहीं है। गाँव दूजे नंबर पर आना मैं गुरुआ पर, कि मेरे को ऐसे ऐसे गुरु रब ने झोली पाए है जिन्होंने मैं अज भी धन्यवाद करता, जिन्हों की बदौलत इतने हैं। उन्होंने चो पहले गुरु जी प्रोफेसर अनिल कुमार वर्मा, साढ़े प्रिंसीपल भी रहे फरीदकोट कॉलेज के,
ਉਹਨਾਂ ਨੇ ਔਰ ਉਹਨਾਂ ਦੇ ਵਾਈਫ ਸੁਧਾ ਮੈਮ ਉਹਨਾਂ ਨੇ ਮੈਨੂੰ ਘਰੇ ਬੁਲਾਇਆ ਮੈਨੂੰ ਉਹਨਾਂ ਨੇ ਦੁਕਾਨ 'ਤੇ ਇੱਕ ਦਿਨ ਕੰਮ ਕਰਦੇ ਦੇਖਿਆ ਤਾਂ ਉਦੋਂ ਮੇਰੇ ਬਨੈਨ ਪਾਈ ਹੋਈ ਸੀ ਆਟੇ ਵਾਲੇ ਡਰੰਮ ਜਿਹੜੇ ਹੁੰਦੇ ਉਹ ਮੈਂ ਮੋਢਿਆਂ 'ਤੇ ਚੱਕੇ ਹੋਏ 60-70 ਕਿਲੋ ਭਾਰ ਚੱਕਿਆ ਹੋਇਆ ਅੱਛਾ ਪਸੀਨੋ ਪਸੀਨ ਹੋ ਕੇ ਮੈਂ ਆਪਦੇ ਗੋਡਾਊਨ 'ਚੋਂ ਸਟੋਰ 'ਚੋਂ ਦੁਕਾਨ 'ਤੇ ਆ ਰਿਹਾ ਸੀ ਅਤੇ ਉਹਨਾਂ ਨੇ ਦੇਖਿਆ ਕਿ ਯਾਰ ਇਹ ਪਸੀਨੋ ਪਸੀਨ ਹੋਇਆ ਪਿਆ ਉਹਨਾਂ ਨੂੰ ਪਹਿਲਾਂ ਤਾਂ ਇਹ ਭੁਲੇਖਾ ਪਿਆ ਸ਼ਾਇਦ ਇਹ ਮੁਲਾਜ਼ਮ ਹੈ ਇੱਥੇ ਬਾਅਦ 'ਚ ਜਦੋਂ ਕਲੀਅਰ ਹੋਇਆ ਕਿ ਇਹ ਤਾਂ ਇਹਨਾਂ ਦੀ ਦੁਕਾਨ ਹੈ ਉਹਨਾਂ ਨੇ ਫਿਰ ਮੈਨੂੰ ਘਰੇ ਬੁਲਾਇਆ ਹਸਬੈਂਡ ਵਾਈਫ ਨੇ ਤਾਂ ਉਹਨਾਂ ਨੇ ਕੁਝ ਸਵਾਲ ਪੁੱਛੇ ਸੀ ਮੈਨੂੰ ਜਿਨ੍ਹਾਂ ਦਾ ਜਵਾਬ ਮੈਨੂੰ ਅੱਜ ਤੱਕ ਨਹੀਂ ਮਿਲਿਆ ਸ਼ਾਇਦ ਕਿਸੇ ਕੋਲ ਹੋਣਾ ਵੀ ਨਹੀਂ ਉਹਨਾਂ ਨੇ ਮੈਨੂੰ ਪਹਿਲਾ ਸਵਾਲ ਇਹ ਪੁੱਛਿਆ ਕਿ ਬੇਟੇ ਆਪਦੇ ਪਾਪਾ ਨੂੰ ਜਾ ਕੇ ਪੁੱਛੀ ਕਿ ਆਪਾਂ ਕਿੰਨੇ ਪੈਸੇ ਕਮਾਉਣੇ ਹੈ ਕਿ ਉਦੋਂ ਬਾਅਦ ਆਪਾਂ ਕਮਾਉਣੇ ਬੰਦ ਕਰ ਦਿੱਤੇ ਦੂਜਾ ਸਵਾਲ ਉਹਨਾਂ ਨੇ ਪੁੱਛਿਆ ਕਿ ਬੇਟਾ ਤੁਸੀਂ ਤੁਹਾਡੇ ਕੋਲ ਤਾਂ ਇੰਨੀਆਂ ਦੁਕਾਨਾਂ ਨੇ ਹੁਣ ਤਾਂ ਇੰਨਾ ਮਕਾਨ ਹੈ ਇੰਨੀ ਪ੍ਰੋਪਰਟੀ ਹੈ ਤੁਸੀਂ ਤਾਂ ਰੋਜ਼ ਪਨੀਰ ਦੀ ਸਬਜ਼ੀ ਖਾਂਦੇ ਹੋਵੋਗੇ ਮੈਂ ਕਿਹਾ ਨਹੀਂ ਜੀ ਪੀਲੀ ਦਾਲ ਖਾਂਦੇ ਕਹਿੰਦਾ ਯਾਰ ਫਿਰ ਤੁਸੀਂ ਐਤਵਾਰ ਤਾਂ ਘੁੰਮਣ ਫਿਰਨ ਜਾਂਦੇ ਹੋਵੋਗੇ ਕਿਤੇ ਮੈਂ ਕਿਹਾ ਜੀ ਹਰ ਐਤਵਾਰ ਸਾਡੀ ਦੁਕਾਨ ਖੁੱਲ੍ਹਦੀ ਹੈ ਅਤੇ ਅੱਜ ਤੱਕ ਪਰਿਵਾਰ ਦੇ 5 ਜੀ 5 ਮੈਂਬਰ ਕਿੱਥੇ ਅਸੀਂ ਨਾ ਕਿਸੇ ਦੇ ਸੁੱਖ 'ਚ ਨਾ ਕਿਸੇ ਦੇ ਦੁੱਖ 'ਚ ਕਦੀ ਇਕੱਠੇ ਨਹੀਂ ਗਏ ਅੱਛਾ ਕਹਿੰਦਾ ਯਾਰ ਫਿਰ ਤਾਂ ਰਾਤ ਨੂੰ ਜਿਹੜਾ ਭੋਜਨ ਛੱਕਦੇ ਹੋਵੋਗੇ ਵਧੀਆ ਕਰੋਕਰੀ ਆਰਾਮ ਨਾਲ ਬੈਠ ਕੇ ਮੈਂ ਕਿਹਾ ਨਹੀਂ ਜੀ ਮਾਂ ਰਾਤ ਨੂੰ ਰੋਟੀ ਸਾਡੇ ਤੋਂ ਬਾਅਦ ਖਾਂਦੀ ਹੈ ਅਤੇ ਬੜੀ ਵਾਰੀ ਦੇਖਿਆ ਕਿ ਮਾਂ ਨਾ ਜਦੋਂ ਸਬਜ਼ੀ ਨਹੀਂ ਬਚਦੀ ਕਈ ਵਾਰੀ ਜਾਂ ਦਾਲ ਨਹੀਂ ਬਚਦੀ ਤਾਂ ਨੂਣ ਕਿਉਂ ਮਿਰਚ ਲਾ ਕੇ ਨਾ ਰੋਟੀ ਦੀ ਪੂਣੀ ਬਣਾ ਕੇ ਖਾਂਦੀ ਦੇਖਿਆ ਕਿ ਸਾਨੂੰ ਤਾਂ ਫਰੂਟ ਖਵਾਤਾ ਆਪ ਛਿਲਕੇ ਖਾਏ ਆ ਮੈਂ ਕਿਹਾ ਜੀ ਆਹ ਜ਼ਿੰਦਗੀ ਦੇਖੀ ਫਿਰ ਉਹ ਪ੍ਰੋਫੈਸਰ ਸਾਹਿਬ ਦਾ ਡਾਇਲੋਗ ਸੀ ਕਹਿੰਦਾ ਬੇਟਾ ਤੁਹਾਡੇ ਕੋਲ ਪੈਸਾ ਬਹੁਤ ਆਊਗਾ ਪਰ ਤੁਸੀਂ ਉਹ ਗਰੀਬ ਹੋਵੋਗੇ ਜਿਹਨਾਂ ਕੋਲ ਸਿਰਫ ਪੈਸਾ ਹੀ ਹੋਊਗਾ ਕਿ ਤੁਸੀਂ ਜ਼ਿੰਦਗੀ ਨਹੀਂ ਦੇਖ ਸਕਦੇ ਕੀ ਬਾਤ ਹੈ ਕਿ ਤੁਸੀਂ ਜ਼ਿੰਦਗੀ 'ਚ ਕੀ ਦੇਖਿਆ ਕਹਿੰਦਾ ਕੁਛ ਵੀ ਨਹੀਂ ਕਹਿੰਦਾ 20 ਸਾਲ ਬਾਅਦ ਵੀ ਤੁਸੀਂ ਇਸੇ ਦੁਕਾਨ 'ਤੇ ਹੋਵੋਗੇ ਮੁੰਦਰੀਆਂ ਆ ਜਾਣਗੀਆਂ ਗਹਿਣੇ ਆ ਜਾਣਗੇ ਦੂਜਾ ਕਹਿੰਦਾ ਤੁਸੀਂ ਪਾਪ ਖੱਟੋਗੇ ਵਿਆਹ ਕਰਨ ਵੇਲੇ ਕਹਿੰਦਾ ਜਿਹੜੀ ਵੀ ਕੁੜੀ ਵਿਆਹ ਕੇ ਲਿਆਉਂਗੇ ਹਰ ਕੁੜੀ ਦੇ ਇੱਕ ਸੁਪਨੇ ਹੁੰਦੇ ਆ ਅਤੇ ਤੁਸੀਂ ਤਾਂ ਉਹਨੂੰ ਜਵਾਕ ਜੰਮਣ ਵਾਲੀ ਮਸ਼ੀਨ ਸਮਝ ਕੇ ਲਿਆਉਂਗੇ ਕਿ ਜਵਾਕ ਜੰਮ ਤੂੰ ਘਰੇ ਰਹਿ ਮੈਂ ਸਾਰਾ ਦਿਨ ਰਾਤ ਤੱਕ ਦੁਕਾਨ 'ਤੇ ਥੱਕਿਆ ਥਕਾਇਆ ਆਊਂਗਾ ਕੋਈ ਪਿਆਰ ਨਹੀਂ ਖੁੱਲ੍ਹ ਕੇ ਕਰ ਸਕਦੇ ਕੋਈ ਗੱਲਾਂ ਨਹੀਂ ਖੁੱਲ੍ਹ ਕੇ ਕਰ ਸਕਦੇ ਕੋਈ ਸਮਾਂ ਨਹੀਂ ਬਤੀਤ ਕਰ ਸਕਦੇ ਅਤੇ ਜਨਾਨੀਆਂ ਵੀ ਫਿਰ ਉਹੋ ਜਿਹੀਆਂ ਬਣ ਜਾਂਦੀਆਂ ਘਰਾਂ 'ਚ ਤਾਂ ਦੂਜੇ ਨੰਬਰ 'ਤੇ ਉਹ ਪ੍ਰੋਫੈਸਰ ਸੀ ਜਿਨ੍ਹਾਂ ਦੇ ਕਰਕੇ ਮੈਂ ਘਰੇ ਬਗਾਵਤ ਕੀਤੀ ਕਿ ਇੱਕ ਚਿੰਗਾਰੀ ਲਾਈ ਮੈਂ ਘਰਦਿਆਂ ਨਾਲ ਗੱਲ ਕੀਤੀ ਮੈਂ ਕਿਹਾ ਜੀ ਮੈਂ ਤਾਂ ਪੜ੍ਹਨਾ ਚਾਹੁੰਦਾ ਮੈਂ ਜ਼ਿੰਦਗੀ ਦੇਖਣੀ ਹੈ ਅੱਛਾ ਮੈਨੂੰ ਪੈਸਾ ਨਹੀਂ ਚਾਹੀਦਾ ਹੈਗਾ ਘਰਦਿਆਂ ਦਾ ਕੀ ਫਿਰ ਸਵਾਲ ਜਵਾਬ ਘਰਦਿਆਂ ਦਾ ਹੁਣ ਜ਼ਾਹਿਰ ਜੀ ਗੱਲ ਹੈ ਪੁਰਾਣੀ ਪੀੜ੍ਹੀ ਬਿਜ਼ਨਸ ਬਹੁਤ ਵਧੀਆ ਚੱਲਦਾ ਘਰਦੇ ਕਹਿੰਦੇ ਤੈਨੂੰ ਕਿਹਨੇ ਭੜਕਾਇਆ ਉਹ ਨਹੀਂ ਮਤਲਬ ਮੇਰੀ ਇਸ ਗੱਲ ਨਾਲ ਸਹਿਮਤ ਨਹੀਂ ਸੀਗੇ ਤਾਂ ਇੱਕ ਸੋਚ ਵੀ ਬਣੀ ਹੋਈ ਹੈ ਕਿ ਪੈਸਾ ਬਹੁਤ ਜ਼ਰੂਰੀ ਹੈ ਸਭ ਕੁਛ ਨਹੀਂ ਹੁੰਦਾ ਪਰ ਜ਼ਰੂਰੀ ਹੈ ਹੁਣ ਜਿਹੜੇ ਲੋਕ ਬਿਜ਼ਨਸ ਕਰਦੇ ਆ ਅਸੀਂ ਵੀ ਬਿਜ਼ਨਸ ਕੀਤੇ ਮੈਂ ਭਾਂਡੇ ਵੇਚੇ ਤਾਂ ਮੈਂ ਵੀ 2-2 ਰੁਪਏ ਪਿੱਛੇ ਗਾਹਕ ਨਾਲ ਬਹਿਸ ਕਰਨੀ ਤਾਂ ਸਾਨੂੰ ਇੰਪੋਰਟੈਂਸ ਲੱਗਦਾ ਸੀ ਕਿ ਪੈਸਾ ਬੜਾ ਕੁਛ ਹੈ ਹੈ ਨਾ ਪਰ ਇਹ ਚੀਜ਼ਾਂ ਅੱਜ ਸਮਝ ਆਉਂਦੀਆਂ ਇੱਥੇ ਖੜ੍ਹ ਕੇ ਕਿ ਇੱਕ ਉਹ ਜ਼ਿੰਦਗੀ ਹੈ ਇੱਕ ਇਹ ਜ਼ਿੰਦਗੀ ਹੈ ਜ਼ਿੰਦਗੀ ਉਹ ਵੀ ਖੂਬਸੂਰਤ ਬਣਾਈ ਜਾ ਸਕਦੀ ਹੈ ਜੇ ਸੰਡੇ ਨੂੰ ਦੁਕਾਨ ਬੰਦ ਕਰ ਲਈਏ ਸ਼ਾਮ ਨੂੰ ਘਰੇ ਟਾਈਮਲੀ ਚਲੇ ਜਾਈਏ ਸੁੱਖ ਦੁੱਖ ਦੀ ਟੈਨਸ਼ਨ ਨਾ ਲੈਂਦੇ ਹੋਏ ਜਾਂ ਦੁਕਾਨਦਾਰੀ ਦੀ ਟੈਨਸ਼ਨ ਨਾ ਲੈਂਦੇ ਹੋਏ ਖੁਸ਼ੀ ਅਤੇ ਸਕੂਨ ਦੀ ਭਾਲ ਵਿੱਚ ਜਿੰਨਾ ਕੰਮ ਹੋ ਸਕਦਾ ਕਰੀਏ ਤੀਸਰਾ ਮੈਂ ਆਉਂਦਾ ਹੈ ਮਾਂ 'ਤੇ ਜਦੋਂ ਮੈਂ ਘਰੇ ਬਗਾਵਤ ਕੀਤੀ ਫਾਦਰ ਸਾਹਿਬ ਨੇ ਮਨ੍ਹਾ ਕੀਤਾ ਤਾਂ ਮੇਰੇ ਮਦਰ ਸੀ ਜਿਨ੍ਹਾਂ ਨੇ ਕਿਹਾ ਕਿ ਮੈਂ ਤੇਰਾ ਇਹ ਚਿਹਰਾ ਨਹੀਂ ਦੇਖ ਸਕਦੀ ਕਿ ਸ਼ੁਰੂ ਤੋਂ ਮੈਂ ਟੋਕਟਿਵ ਬੜਾ ਬੋਲਣਾ ਹਾਸਾ ਮਜ਼ਾਕ ਕਰਨਾ ਭਕਾਈ ਮਾਰੀ ਨਹੀਂ ਦੁਕਾਨਦਾਰੀ ਤੁਹਾਨੂੰ ਸ਼ਬਦ ਦੇ ਦਿੰਦੀ ਹੈ ਸ਼ਬਦਾਂ ਦਾ ਹੀ ਕੜਾਹ ਬਣਾਉਣਾ ਸ਼ਬਦਾਂ ਨਾਲ ਹੀ ਇਹ ਥੁੱਕਣਾ ਪਕੌੜੇ ਕਿਵੇਂ ਤਲਣੇ ਉਹ ਸਿਖਾ ਦਿੰਦੇ ਆ 3-1 ਦਿਨ ਉਦਾਸ ਰਿਹਾ ਅਤੇ ਮਾਂ ਦਾ ਦਿਲ ਜਿਹੜਾ ਹੁੰਦਾ ਬਹੁਤ ਕੋਮਲ ਹੁੰਦਾ ਤਾਂ ਅੱਜ ਸਮਝ ਆਉਂਦੀ ਹੈ ਤਾਂ ਮੇਰੇ ਮਦਰ ਨੇ ਕਿਹਾ ਕਿ ਤੂੰ ਜਾ ਜੋ ਕਰਨਾ ਚਲੇ ਜਾ ਜਿੱਥੇ ਜਾਣਾ ਚਲੇ ਜਾ ਭੱਜ ਜਾ ਇੰਨੀ ਗੱਲ ਕਹਿ ਕਿ ਉਹ ਸਬਜ਼ੀ ਖਰੀਦਣ ਚਲੇ ਗਏ ਮੈਂ ਆਪਦੇ ਘਰੇ ਗਿਆ ਸਰਟੀਫਿਕੇਟ ਚੱਕੇ ਅਤੇ ਬੱਸ ਚੜ੍ਹ ਗਿਆ ਅੱਛਾ ਅਤੇ ਉਹਨਾਂ ਨੇ ਸ਼ਾਇਦ ਉਨੀ ਇੰਟੈਂਸਿਟੀ ਨਾਲ ਜਾਂ ਉਨੀ ਸੀਰੀਅਸਨੈਸ ਨਾਲ ਇਹ ਗੱਲ ਨਹੀਂ ਕਹੀ ਸੀ ਭੱਜ ਜਾ ਪਰ ਮੈਂ ਉਹ ਗੱਲ ਫੜ ਲਈ ਤਾਂ ਮੈਂ ਕਿਹਾ ਦੇਖੀ ਜਾਊਗੀ ਆ ਰਿਹਾ ਪਰ ਫਿਲਮਾਂ 'ਚ ਵੀ ਦੇਖਦੇ ਹਾਂ ਲੋਕ ਭੱਜ ਜਾਂਦੇ ਆ ਘਰੋਂ ਤਾਂ ਮੈਂ ਨਿਕਲਿਆ ਆਇਆ ਘਰੋਂ ਪਹੁੰਚਿਆ ਪਟਿਆਲੇ 'ਤੇ ਆ ਕੇ ਦੇਖਿਆ ਕਿ ਯਾਰ ਕਿਰਾਇਆ ਦੇਣ ਤੋਂ ਬਾਅਦ ਸਿਰਫ 110 ਰੁਪਏ ਹੈਗੇ ਅੱਛਾ ਅਤੇ ਉਦੋਂ ਨਾ ਲੈਪਟੋਪ ਹੁੰਦੇ ਸੀ ਨਾ ਮੈਂ ਬਾਈਕ ਲੈ ਕੇ ਆਇਆ ਨਾ ਕੋਈ ਇੱਥੇ ਜਾਣ ਪਹਿਚਾਣ ਤਾਂ ਮੈਨੂੰ ਹੋਸਟਲ ਮਿਲਿਆ ਤਾਂ ਉਹਦੇ 'ਚ ਵੀ ਨੀਂਦ ਨਹੀਂ ਆਉਂਦੀ ਹੁੰਦੀ ਕਮਰੇ 'ਚ ਦਾਖਲਾ ਲਿਆ ਦਾਖਲਾ ਇੱਥੇ ਪਰ ਐਡਮਿਸ਼ਨ ਹੋ ਗਈ ਕਿਉਂਕਿ ਮੈਂ ਗੋਲਡ ਮੈਡਲ ਸੀ ਐਮ ਐਚ ਤਾਂ ਮੇਰੀ ਐਡਮਿਸ਼ਨ ਹੋ ਗਈ ਐਡਮਿਸ਼ਨ ਵੀ ਮੈਂ ਲੇਟ ਫੀਸ ਨਾਲ ਉਧਾਰ ਪੈਸੇ ਮੰਗ ਕੇ ਇੱਥੇ ਲਿੱਤੀ ਇਸੇ ਯੂਨੀਵਰਸਿਟੀ ਦੇ ਗਰਾਊਂਡ 'ਚ ਆ ਕੇ ਮੈਂ ਸੌਂਦਾ ਹੁੰਦਾ ਸੀ ਕਿਉਂਕਿ ਮੈਨੂੰ ਕਮਰੇ 'ਚ ਨੀਂਦ ਨਹੀਂ ਆਉਂਦੀ ਸੀ ਅੱਛਾ ਕਮਰਾ ਮੈਨੂੰ ਚੀਕਾਂ ਮਾਰਦਾ ਹੁੰਦਾ ਸੀ ਖਾਲੀ ਕਮਰਾ ਨਾ ਮੈਨੂੰ ਐਂ ਲੱਗਦਾ ਸੀ ਇੱਥੇ ਭੂਤ ਪ੍ਰੇਤਾਂ ਰਹਿੰਦੀਆਂ ਸ਼ੈਤਾਨ ਹੈ ਘਰਦਿਆਂ ਦੀ ਯਾਦ ਬੜੀ ਆਉਂਦੀ ਸੀ ਕੰਧ ਨਾਲ ਸਿਰ ਲਾ ਕੇ ਬੈਠਾ ਰਹਿੰਦਾ ਸੀ ਫਿਰ ਮੈਂ ਇੱਕ ਟਿਕਾਣਾ ਲੱਭਿਆ ਉਹ ਟਿਕਾਣਾ ਹੈ ਲਾਇਬ੍ਰੇਰੀ ਮੈਂ ਸਵੇਰ ਤੋਂ ਸ਼ਾਮ ਤੱਕ ਲਾਇਬ੍ਰੇਰੀ ਪੜ੍ਹਨਾ ਸ਼ੁਰੂ ਕਰਤਾ ਅੱਛਾ ਮਾਂ ਮਾਈ ਹੁੰਦੀ ਮੈਂ ਪਹਿਲਾਂ ਦੱਸਿਆ ਮਦਰ ਨੇ ਮੈਨੂੰ ਹੋਸਟਲ ਦਾ ਅਤੇ ਮੇਰਾ ਮੈਸ ਦਾ ਬਿੱਲ ਘਰੋਂ ਭੇਜਣਾ ਸ਼ੁਰੂ ਕਰਤਾ 3300 ਰੁਪਏ ਮਹੀਨਾ ਮੈਨੂੰ 4 ਮਹੀਨੇ ਆਇਆ 5ਵੇਂ ਮਹੀਨੇ ਫਾਦਰ ਸਾਹਿਬ ਨੂੰ ਜਦੋਂ ਪਤਾ ਲੱਗਿਆ ਕਿ ਪੈਸੇ ਘਰੋਂ ਜਾ ਰਹੇ ਆ ਤਾਂ ਹੁਣ ਇੱਥੇ
ਪੰਜਾਬੀ ਬੰਦਾ ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਚੁੱਕਾ ਹੈ ਕਿ ਦੋ ਤਰੀਕੇ ਨਾਲ ਨਾ ਕੰਮ ਕਰਦਾ। ਹੁਣ ਫਾਦਰ ਸਾਹਿਬ ਤਾਂ ਫਾਦਰ ਹੀ ਨੇ, ਉਹਨਾਂ ਨੂੰ ਪਤਾ ਕਿ ਯਾਰ ਇਹ ਨਹੀਂ ਮੁੜਦਾ ਹੁਣ, ਅਤੇ ਆਪਣਾ ਹੀ ਖੂਨ ਹੈ, ਹੁਣ ਕੁਛ ਕਰਕੇ ਦਿਖਾਓ। ਪਰ ਉਹਨਾਂ ਨੇ ਦੋ ਤਰੀਕਿਆਂ 'ਚੋਂ ਦੂਜਾ ਅਪਣਾਇਆ। ਪਹਿਲਾਂ ਹੁੰਦਾ ਪਿਆਰ ਨਾਲ ਹੱਲਾਸ਼ੇਰੀ ਦੇਣੀ ਹੈ ਕਿ ਬੇਟੇ ਤੂੰ ਕਰ ਸਕਦਾ ਹੈ, ਸ਼ਾਬਾਸ਼, ਵੈਰੀ ਗੁੱਡ, ਦੁਨੀਆ ਨੇ ਵੀ ਕੀਤਾ ਤੇਰੇ ਤੋਂ ਪਹਿਲਾਂ, ਤੂੰ ਵੀ ਕਰ ਲੈਂਦਾ। ਇਹ ਘੱਟ ਸਮਝ ਆਉਂਦਾ ਮੈਨੂੰ ਲੱਗਦਾ, ਕਿਉਂਕਿ ਇਹਦੇ 'ਚ ਨਾ ਚੈਲੰਜ ਨਹੀਂ ਹੁੰਦਾ ਗਾ, ਤੁਹਾਡੀ ਈਗੋ 'ਤੇ ਗੱਲ ਨਹੀਂ ਆ ਜਾਂਦੀ ਗੀ, ਤੁਹਾਨੂੰ ਤੁਹਾਡੇ ਥੋਟਸ ਨਹੀਂ ਡਿਸਟਰਬ ਹੁੰਦੇ ਇਹਦੇ ਨਾਲ। ਜਿਹੜਾ ਦੂਜਾ ਤਰੀਕਾ ਹੁੰਦਾ ਨਾ, ਉਹ ਹੁੰਦਾ ਲਾਹਨਤਾਂ ਪਾਉਣੀਆਂ, ਤਾਨੇ ਮਾਰਨੇ ਕਿ ਜਾ ਤੇਰੇ ਤੋਂ ਨਹੀਂ ਹੋਣਾ, ਤੂੰ ਕੀ ਪੰਗੇ ਲਈ ਜਾਂਦਾ, ਵਾਪਸ ਆਏਗਾ ਕਾਕਾ। ਹੁਣ ਮੇਰੇ ਫਾਦਰ ਸਾਹਿਬ ਦੀ ਵਰਡਿੰਗ ਸੀ ਕਿ 5-10 ਹਜ਼ਾਰ ਦੀ ਨੌਕਰੀ ਪਿੱਛੇ ਭੱਜਿਆ ਗਿਆ ਨਾ, ਤੂੰ ਤਾਂ ਪੁੱਠੇ ਪੈਰ ਵਾਪਸ ਆਏਗਾ ਕਿ ਦੁਕਾਨ 'ਤੇ ਬੇਟੇ ਤੁਹਾਨੂੰ ਇੱਥੇ 4-5 ਨੌਕਰ ਨੇ, ਮਰਜ਼ੀ ਦੇ ਪੈਸੇ ਖਰਚਦੇ ਹੋ, ਐਸ਼ ਕਰਦੇ ਹੋ, ਪਰ ਹੁਣ ਕਿਉਂਕਿ ਘਰੋਂ ਨਿਕਲ ਚੁੱਕੇ ਸੀ ਤਾਂ ਮੁੜਨਾ ਮੁਸ਼ਕਿਲ ਸੀ। ਫਿਰ ਮੈਂ ਆਪਦੇ ਆਪਣਾ ਕਮਿਟਮੈਂਟ ਕੀਤੀ, ਮੈਂ ਕਿਹਾ ਯਾਰ ਪੈਸੇ ਕਮਾਈਏ, ਕੁਛ ਤਾਂ ਜ਼ਰੀਆ ਕਰੀਏ ਕਿ ਘੱਟੋ ਘੱਟ ਘਰੋਂ ਨਾ ਮੰਗਾਉਣੇ ਪੈਣ। ਫਿਰ ਮੈਂ ਟਿਊਸ਼ਨਸ ਪੜ੍ਹਾਉਣੀਆਂ ਸਟਾਰਟ ਕੀਤੀਆਂ, ਔਰ ਮੈਨੂੰ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਆ ਥੜੇ 'ਤੇ ਹੀ ਇਹਨਾਂ ਥੜਿਆਂ 'ਤੇ ਬਹਿ ਕੇ ਮੈਂ 4.5 ਸਾਲ ਪੜ੍ਹਾਇਆ। ਅੱਛਾ। ਔਰ ਹਕੀਕਤ ਹੈ, ਜਿਸ ਦਿਨ ਮੈਂ ਪਹਿਲੇ ਦਿਨ ਟਿਊਸ਼ਨ ਪੜ੍ਹਾਈ ਸੀ ਨਾ, 4 ਲੜਕੀਆਂ ਨੇ ਮੇਰੇ ਕੋਲ ਐਡਮਿਸ਼ਨ ਲਿੱਤੀ ਸੀ। ਜਦੋਂ ਉਹਨਾਂ ਨੇ ਦੂਸਰੇ ਦਿਨ ਮੇਰੇ ਤਲੀ 'ਤੇ ਪੈਸੇ ਧਰੇ, 1500 ਰੁਪਏ ਪਰ ਸਟੂਡੈਂਟ ਲੈਂਦਾ ਸੀ, ਮੇਰੇ ਕੋਲ 6000 ਆ ਗਿਆ। ਮੇਰੇ ਲਈ 6000 2007 'ਚ ਬਹੁਤ ਵੱਡੀ ਅਮਾਊਂਟ ਸੀ, ਅਤੇ ਮੈਂ ਬਾਹਾਂ ਖੋਲ੍ਹ ਕੇ ਇੱਕ ਪਕਸ਼ੀ ਦੀ ਤਰ੍ਹਾਂ ਜਹਾਜ਼ ਬਣ ਕੇ ਗਰਾਊਂਡ 'ਚ ਗੇੜੇ ਲਾਏ ਸੀ, ਉੱਡਿਆ ਫਿਰਦਾ ਸੀ। ਇੱਥੇ ਸਿਕਿਉਰਿਟੀ ਇੰਚਾਰਜ ਨਾਲ ਯਾਰੀ ਪੈ ਗਈ ਸੀ, ਉਹਨੇ ਵੀ ਪੁੱਛਿਆ, ਕਹਿੰਦਾ ਬੜੇ ਦਿਨਾਂ ਬਾਅਦ ਆਏ, ਤੈਨੂੰ ਖੁਸ਼ ਦੇਖਿਆ। ਪਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਬਾਈ ਅੱਜ ਮਿਹਨਤ ਦੇ 6000 ਕਮਾਏ ਆ। ਮੈਂ ਕਿਹਾ, ਫਿਰ ਜਦੋਂ ਉਹਨੇ ਸਿਕਿਉਰਿਟੀ ਗਾਰਡ ਨੇ ਪੁੱਛਿਆ, ਕਹਿੰਦਾ ਘਰੋਂ ਕਿਵੇਂ, ਮੈਂ ਕਿਹਾ ਘਰੋਂ ਬਹੁਤ ਤਕੜਾ ਮੈਂ, ਪਰ ਮਤਲਬ ਆਪਦੇ ਬਲਬੂਤੇ 'ਤੇ ਕੁਛ ਕਰਨਾ। ਉਹ ਦਿਨ ਗਿਆ, ਆਪਾਂ ਪਿੱਛੇ ਨਹੀਂ ਮੁੜ ਕੇ ਦੇਖਿਆ। ਫਿਰ ਗੁਰੂ ਦੁਬਾਰਾ ਮਿਲੇ ਇੱਥੇ ਯੂਨੀਵਰਸਿਟੀ, ਜਦੋਂ ਮੇਰੀ ਐਡਮਿਸ਼ਨ ਹੋਈ ਤਾਂ ਐਮਫਿਲ ਦੇ ਦੌਰਾਨ ਤੁਹਾਨੂੰ ਇੱਕ ਗਾਈਡ ਮਿਲਦਾ, ਤਾਂ ਮੈਂ ਕਰਮਾ ਲਾਂ ਕਿ ਮੈਨੂੰ ਗਾਈਡ ਨਹੀਂ, ਮੈਨੂੰ ਗਾਈਡਸ ਮਿਲੇ। ਪ੍ਰੋਫੈਸਰ ਸੁੱਚਾ ਸਿੰਘ ਗਿੱਲ, ਪ੍ਰੋਫੈਸਰ ਰਣਜੀਤ ਸਿੰਘ ਘੁੰਮਣ, ਰੱਬ ਲੰਬੀ ਉਮਰ ਦੇਵੇ ਇਹਨਾਂ ਨੂੰ, ਪ੍ਰੋਫੈਸਰ ਲਖਵਿੰਦਰ ਸਿੰਘ, ਪ੍ਰਮੋਦ ਅਗਰਵਾਲ, ਇਹ ਉਹ ਪ੍ਰੋਫੈਸਰ ਨੇ ਜਿਨ੍ਹਾਂ ਨੂੰ ਆਪਾਂ ਸੁਣਿਆ ਹੀ ਸੀ ਕਿ 100-150-200 ਕਿਤਾਬ ਪੜ੍ਹ ਲਓ, ਉਹਦੇ ਨਾਲੋਂ ਚੰਗਾ ਇੱਕ ਵਿਦਵਾਨ ਸ਼ਖਸ ਨਾਲ ਬਹਿ ਜਾਓ। ਮੈਂ ਉਹਨਾਂ ਕੋਲ 5 ਮਿੰਟ ਵੀ ਬੈਠਦਾ ਸੀ, ਮੇਰੇ 'ਚ ਇੱਕ ਊਰਜਾ, ਇੱਕ ਐਨਰਜੀ ਆ ਜਾਂਦੀ ਸੀ, ਕੁਛ ਕਰਨ ਦਾ ਜਜ਼ਬਾ ਜਾਗ ਜਾਂਦਾ ਸੀ। ਇਹਨਾਂ ਪ੍ਰੋਫੈਸਰਾਂ ਨੇ ਮੈਨੂੰ ਐਸਾ ਰਾਹ ਦਿਖਾਇਆ, ਐਸਾ ਰਾਹ ਦਿਖਾਇਆ ਕਿ ਮੇਰਾ UGC ਨੈੱਟ ਕਲੀਅਰ ਹੋਇਆ, 1 ਵਾਰੀ ਹੋਇਆ, 2 ਵਾਰੀ ਹੋਇਆ, ਫਿਰ ਮੇਰਾ 3 ਵਾਰੀ 1-1 ਨੰਬਰ ਕਰਕੇ JRF ਰਹਿ ਗਿਆ। ਪ੍ਰੋਫੈਸਰਸ ਕੋਲ ਜਾਂਦਾ ਸੀ ਕਿ ਸਰ ਮੇਰਾ ਕਿੱਥੇ ਕਮੀ ਕਿੱਥੇ ਹੈ ਜੀ, ਮੈਂ ਟਿਊਸ਼ਨਾਂ ਵੀ ਪੜ੍ਹਾ ਰਿਹਾ, ਮੈਂ ਯੂਨੀਵਰਸਿਟੀ ਡਿਪਾਰਟਮੈਂਟ ਵੀ ਪੜ੍ਹਾਉਣ ਲੱਗ ਗਿਆ ਸੀਗਾ ਗੈਸਟ ਫੈਕਲਟੀ ਦੇ ਤੌਰ 'ਤੇ, ਕਮੀ ਕਿੱਥੇ ਹੈ। ਫਿਰ ਉਹ ਗੁਰੂਆਂ ਨੇ ਸਹੀ ਰਾਹ ਫਿਰ ਦਿਖਾਇਆ, ਕਹਿੰਦੇ ਯਾਰ ਡਿਸਕਸ਼ਨਸ ਕਰਿਆ ਕਰੋ। ਅਤੇ ਇਹ ਘੁੰਮਣ ਸਾਹਿਬ ਦੀ ਵਰਡਿੰਗ ਸੀ, ਕਹਿੰਦੇ ਬੇਟੇ ਜੇ ਇਕਨੋਮਿਕਸ 'ਚ JRF ਕਰਨਾ ਨਾ, ਤਾਂ ਯਾਦ ਰੱਖੀ ਇਕਨੋਮਿਕਸ ਦੀਆਂ ਕਿਤਾਬਾਂ ਘੱਟ ਪੜ੍ਹਦੀਆਂ, ਬਾਕੀ ਕਿਤਾਬਾਂ ਜ਼ਿਆਦਾ ਪੜ੍ਹਦੀਆਂ। ਅਤੇ ਦੁਨੀਆ ਨੂੰ ਜ਼ਿਆਦਾ ਦੇਖ, ਘੁੰਮਣਾ ਫਿਰਨਾ ਜ਼ਿਆਦਾ ਕਰ, ਲੋਕਾਂ 'ਚ ਵਿਚਰਨਾ ਜ਼ਿਆਦਾ ਕਰ, ਤੈਨੂੰ ਇਕਨੋਮਿਕਸ ਸਮਝ ਆਉਣ ਲੱਗ ਜੂਗੀ। ਇਹ ਅੱਜ ਮੈਨੂੰ ਸਮਝ ਆਉਂਦੀ ਹੈ ਵਾਕਈ ਕਿ ਇਕਨੋਮਿਕਸ ਐਡਾ ਘੈਂਟ ਸਬਜੈਕਟ ਹੈ ਕਿ ਕਿਤਾਬਾਂ ਤੋਂ ਬਾਹਰ ਜ਼ਿਆਦਾ ਇਕਨੋਮਿਕਸ ਪਈ ਹੈ। ਕੋਈ ਵੀ ਕੋਈ ਮੁੱਦਾ ਚੱਕ ਲਓ, ਸਾਰੇ ਇਕਨੋਮਿਕਸ 'ਚ ਹੀ ਆਉਂਦੇ ਆ। ਯਾਨੀ ਉੱਥੋਂ ਲੀ ਬਣ ਗਈ ਇੱਕ ਲੀ ਬਣ ਗਈ ਯੂਨੀਵਰਸਿਟੀ ਪੜ੍ਹਾਉਣ ਦਾ ਮੌਕਾ ਮਿਲਿਆ ਮੈਨੂੰ। ਬੜਾ ਪ੍ਰੈਸ਼ਰ ਸੀਗਾ, ਕਿਉਂਕਿ ਜਦੋਂ ਆਪਾਂ ਆਪ ਪੜ੍ਹਦੇ ਹਾਂ ਤਾਂ ਇੱਕ ਦਿਮਾਗ ਲਈ ਪੜ੍ਹਦੇ ਹਾਂ ਅਤੇ ਐਫਰਟ ਕਰਦੇ ਹਾਂ ਘੱਟ। ਜਦੋਂ ਸਾਹਮਣੇ 72 ਜਣੇ ਬੈਠੇ ਹੋਣ, ਤਰ੍ਹਾਂ ਤਰ੍ਹਾਂ ਦੇ ਏਰੀਆਸ 'ਚੋਂ, ਅਲੱਗ ਅਲੱਗ ਰੀਜਨਸ 'ਚੋਂ ਆਏ ਨੇ, ਕੋਈ ਪੇਂਡੂ ਹੈ, ਕੋਈ ਸ਼ਹਿਰੀ ਹੈ, ਕੋਈ ਹੁਸ਼ਿਆਰ ਹੈ, ਕੋਈ ਨਲਾਇਕ ਹੈ, ਜੇ 72 ਜਣੇ ਸਾਹਮਣੇ ਬੈਠੇ ਆ ਤਾਂ 73ਵਾਂ ਆਪਣਾ ਦਿਮਾਗ, 73 ਦਿਮਾਗਾਂ ਨੂੰ ਕੰਟਰੋਲ ਕਰਨ ਲਈ ਪੜ੍ਹਨਾ। ਜਦੋਂ ਉਹ ਲੈਕਚਰ ਤਿਆਰ ਕਰਦੇ ਸੀ ਉਦੋਂ ਸਮਝ ਆਈ ਕਿ ਯਾਰ ਇਕਨੋਮਿਕਸ ਇਹ ਹੁੰਦੀ ਆ, ਪੜ੍ਹਾਈ ਇਹ ਹੁੰਦੀ ਆ। ਇੱਕ ਮੈਂ ਸਮਝਦਾ ਦੁਨੀਆ ਦਾ ਸਭ ਤੋਂ ਪਿਆਰਾ ਪ੍ਰੋਫੈਸ਼ਨ ਹੈ ਪੜ੍ਹਾਉਣਾ। ਮੈਂ ਦੁਕਾਨਦਾਰੀ ਨੂੰ ਕਿਤੇ ਵੀ ਗਲਤ ਨਹੀਂ ਕਹਿੰਦਾ, ਅੱਜ ਨਹੀਂ ਗਲਤ ਕਹਿੰਦਾ, ਇੱਕ ਸਮਾਂ ਸੀ ਮੈਂ ਕਹਿੰਦਾ ਸੀ, ਜ਼ਿੰਦਗੀ ਉਹ ਵੀ ਸੋਹਣੀ ਬਣਾਈ ਜਾ ਸਕਦੀ ਹੈ ਕਿ ਲਾਈਫ ਇਜ਼ ਵੋਟ ਯੂ ਮੇਕ ਆਫ ਇਟ, ਇਹ ਤਾਂ ਆਪਣੇ ਹੱਥ 'ਚ ਕਿਵੇਂ ਬਣਾਉਣੀ ਹੈ। ਜਿਵੇਂ ਤੁਸੀਂ ਮੈਨੂੰ ਥੋੜ੍ਹੀ ਦੇਰ ਪਹਿਲਾਂ ਪੁੱਛਿਆ ਕਿ ਤੁਹਾਡਾ ਅੱਜ ਸੰਡੇ ਵੇਸਟ ਤਾਂ ਨਹੀਂ ਹੋ ਗਿਆ, ਮੈਂ ਤੁਹਾਨੂੰ ਦੱਸਿਆ ਸੰਡੇ ਨੂੰ ਮੈਨੂੰ ਕੁਕਿੰਗ ਦਾ ਸ਼ੌਂਕ ਹੈ, ਸੰਡੇ ਨੂੰ ਮੈਨੂੰ ਹੁੰਦਾ ਵਾਈਫ ਰੈਸਟ ਕਰੇ, ਮੈਂ ਕੁਕਿੰਗ ਕਰਾਂ, ਮੈਨੂੰ ਵੈਬ ਸੀਰੀਜ਼ ਦੇਖਣ ਦਾ ਸ਼ੌਂਕ ਹੈ, ਮੈਨੂੰ ਹਰ ਮਹੀਨੇ ਇੱਕ ਦਿਨ ਮੈਂ ਜਾਣਾ ਹੀ ਜਾਣਾ ਘੁੰਮਣ। ਲਾਸਟ ਵੀਕ ਪ੍ਰੋਫੈਸ਼ਨਲ ਮੀਟਿੰਗ ਲਈ ਗਿਆ ਮੈਂ ਉੱਧਰ ਦੀ ਉੱਧਰ, ਗੱਡੀ ਸ਼ਿਮਲਾ ਪਾ ਲਈ, ਅੱਜ ਰਾਤ ਨੂੰ ਹੋ ਸਕਦਾ ਮੈਂ ਦੋਸਤਾਂ ਨਾਲ ਮਨਾਲੀ ਨਿਕਲ ਜਾਵਾਂ। ਇਹ ਅੱਜ ਸਮਝ ਆਉਂਦੀ ਹੈ ਕਿਉਂ, ਕਿਉਂਕਿ ਆਪਾਂ ਸੁਣਿਆ ਲਾਈਫ ਅਨਸਰਟੇਨ ਹੈ। ਮੇਰੇ ਮਦਰ 2013 'ਚ ਲੇਟੇ ਲੇਟੇ ਐਕਸਪਾਇਰ ਹੋ ਗਏ। ਮੇਰਾ ਇੱਕ ਦੋਸਤ, ਮੇਰਾ ਇੱਕ ਸਟੂਡੈਂਟ ਸੀ, ਉਹ ਨੈੱਟ ਦੀ ਕੋਚਿੰਗ ਲੈਂਦਾ ਸੀ ਮੇਰੇ ਕੋਲ, ਮੇਰੇ ਹੋਸਟਲ ਰੂਮ 'ਚ ਅਸੀਂ ਡਿਨਰ ਇਕੱਠੇ ਕੀਤਾ, ਅਸੀਂ ਸੈਰ ਕਰਨ ਗਏ ਹਾਂ। ਅਗਲੇ ਦਿਨ ਨੈੱਟ ਦਾ ਪੇਪਰ ਹੋਇਆ, ਪੇਪਰ ਤੋਂ ਬਾਅਦ ਜਦੋਂ ਆਪਦੇ ਪਿੰਡ ਵਾਪਸ ਗਿਆ ਅਬੋਹਰ, ਤਾਂ ਉਸਦਾ ਐਕਸੀਡੈਂਟ ਹੋ ਗਿਆ, ਉਹ ਐਕਸਪਾਇਰ ਹੋ ਗਿਆ। ਰਿਜ਼ਲਟ ਆਇਆ ਮੈਂ ਨੈੱਟ ਕਲੀਅਰ।
ਮਤਲਬ ਜਦੋਂ ਪਤਾ ਹੈ ਕਿ ਲਾਈਫ ਦਾ ਪਟਾਕਾ ਕਿਸੇ ਵੀ ਸਮੇਂ ਪੈ ਸਕਦਾ ਤਾਂ ਕਿਉਂ ਪੈਸਾ ਪੈਸਾ ਜਿਵੇਂ ਗੁਰੂਆਂ ਤੋਂ ਹੀ ਸਿੱਖਿਆ ਕਿ ਮੇਰਾ ਤੇ ਅੱਛਾ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਉਧਰ ਨੂੰ ਲੈ ਕੇ ਜਾਣਾ ਜੀ ਨੌਕਰੀਆਂ ਤੁਸੀਂ ਪੜ੍ਹਾਉਣਾ ਇੱਥੇ ਪੜ੍ਹਾਇਆ ਵੀ ਹਾਂਜੀ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਨਿਸ਼ਚੇ ਐਜੂਕੇਸ਼ਨ ਸਰਵਿਸ ਸ਼ੁਰੂ ਕੀਤਾ ਇਹ ਸੁਪਨਾ ਕਿਵੇਂ ਬੁਣਿਆ ਅਤੇ ਕੀ ਕੁਛ ਕਰਾ ਰਹੇ ਹੋ ਅੱਜ ਕੱਲ੍ਹ ਇਹ ਸੁਪਨਾ ਬੜੀ ਬਰੀਫ ਜੀ ਤੁਹਾਨੂੰ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਊਂਗਾ ਕਿ ਮੈਂ ਜਦੋਂ ਟਿਊਸ਼ਨਸ ਕਰਦਾ ਸੀ ਤਾਂ ਮੈਨੂੰ ਇੱਕ ਬੜਾ ਨਾਮੀ ਇੱਕ ਕੋਚਿੰਗ ਸੈਂਟਰ ਹੈ ਉਹਨਾਂ ਨੇ ਔਫਰ ਦਿੱਤੀ ਕਿ ਸਾਡੇ ਇੰਸਟੀਟਿਊਟ 'ਤੇ ਤੁਸੀਂ ਹੈੱਡ ਬਣ ਜਾਓ ਅੱਛਾ ਮੈਂ ਬੜਾ ਸੋਚ ਵਿਚਾਰ ਕਰਕੇ ਉਹਨਾਂ ਦੇ ਇੰਸਟੀਟਿਊਟ 'ਤੇ ਹੈੱਡ ਬਣ ਗਿਆ ਬਟ ਉਸ ਇੰਸਟੀਟਿਊਟ 'ਤੇ ਬਹੁਤ ਠੱਗੀਆਂ ਠੋਰੀਆਂ ਹੁੰਦੀਆਂ ਸੀ ਮਤਲਬ ਜਿਹੜਾ ਸ਼ਖਸ ਤੁਹਾਨੂੰ ਰੁਜ਼ਗਾਰ ਦੇ ਰਿਹਾ ਤੁਸੀਂ ਉਹਨੂੰ ਚੂਨਾ ਲਾ ਰਹੇ ਹੋ ਉਹਦੇ ਨਾਲ ਠੱਗੀਆਂ ਕਰ ਰਹੇ ਹੋ ਉਹ ਵੀ ਚਲੋ ਮੈਂ ਇਗਨੋਰ ਕਰ ਦਿੰਦਾ ਪਰ ਜਿਹੜੇ ਸਟੂਡੈਂਟਸ ਦੀ ਆਰਥਿਕ ਹਾਲਤ ਵਧੀਆ ਨਹੀਂ ਸੀ ਉਹਨਾਂ ਲਈ ਉਹ ਕੋਚਿੰਗ ਸੈਂਟਰ ਕੁਛ ਨਹੀਂ ਕਰਦਾ ਸੀ ਇੱਕ ਮਾਂ ਇੱਕ ਬੇਟੀ ਆਈ ਦੋਨੋਂ ਆਏ ਮਾਂ ਨੇ ਕਿਹਾ 100-100 ਦੇ ਨੋਟ ਇੱਦਾਂ ਹੱਥ 'ਚ ਉਹਨਾਂ 'ਚੋਂ ਫਰਨੈਲ ਦੀ ਗੋਲੀਆਂ ਦੀ ਖੁਸ਼ਬੂ ਆ ਰਹੀ ਸੀ ਅੱਛਾ ਅਤੇ ਉਹਨਾਂ ਨੇ 100-100 ਰੁਪਇਆ ਕਰਕੇ ਉਹ ਸੰਦੂਕ 'ਚ ਜੋੜੇ ਸੀ ਅਤੇ ਜਿਸ ਕੋਚਿੰਗ ਸੈਂਟਰ 'ਤੇ ਮੈਂ ਜੋਬ ਕਰਦਾ ਸੀ ਇਹਨਾਂ ਨੇ 14,500 ਫੀਸ ਮੰਗੀ ਉਸ ਮਾਂ ਨੇ ਕਿਹਾ ਕਿ ਪੁੱਤ ਮੇਰੇ ਕੋਲ ਤਾਂ 8,000 ਹੀ ਹੈ ਅਤੇ ਹੈੱਡ ਸੀਗਾ ਮੈਂ ਅਤੇ ਮੈਂ ਕਿਹਾ ਕੋਈ ਨਾ ਮਾਂ ਮੈਂ 65,000 ਰੁਪਇਆ ਮੈਂ ਆਪਣੇ ਕੋਲੋਂ ਪਾ ਦੂੰਗਾ ਪਰ ਉਸ ਇੰਸਟੀਟਿਊਟ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਉਹਨਾਂ ਨੇ ਮੇਰੀ ਵੀ ਇਨਸਲਟ ਕੀਤੀ ਔਰ ਉਹਨਾਂ ਨੂੰ ਵੀ ਦਾਖਲਾ ਨਹੀਂ ਦਿੱਤਾ ਭਜਾਤਾ ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨੌਕਰੀ ਛੱਡਣੀ ਹੈ ਮੈਂ ਕੰਮ ਨਹੀਂ ਕਰਨਾ ਇੱਥੇ ਮੇਰੀ ਰੂਹ ਨਹੀਂ ਮਿਲਦਾ ਸਕੂਨ ਨਹੀਂ ਮਿਲਦਾ ਪਿਆ ਉਹਨਾਂ ਨੇ ਮੇਰਾ 56,000 ਰੁਪਇਆ ਰੱਖ ਲਿਆ ਅੱਛਾ ਕਹਿੰਦੇ ਜਾ ਫਿਰ ਛੱਡਣਾ ਤਾਂ ਪੈਸੇ ਨਹੀਂ ਦਿੰਦੇ ਜੀ ਪੂਰਾ ਕਰਕੇ ਜਾ ਪੜ੍ਹਾ ਕੇ ਜਾ ਮੈਂ ਪੂਰਾ ਪੜ੍ਹਾਇਆ ਵੀ ਪਰ ਪੈਸੇ ਨਹੀਂ ਦਿੱਤੇ ਮੈਨੂੰ ਸੀਗਾ ਮਤਲਬ ਇਸ ਚੀਜ਼ ਦਾ ਬਹੁਤ ਗੁੱਸਾ ਮੈਂ ਲੜਾਈ ਕਰਨ ਨੂੰ ਫਿਰਾਂ ਤਾਂ ਹੁਣ ਮੇਰੇ ਫਾਦਰ ਸਾਹਿਬ ਨੇ ਮੈਨੂੰ ਸਮਝਾਇਆ ਕਹਿੰਦੇ ਜੇ ਤੂੰ ਉਹਨਾਂ ਦਾ ਸਿਰ ਪਾੜਿਆ ਤਾਂ ਸਮੇਂ ਲਈ ਪੂਰੇ ਪਰਿਵਾਰ ਨੂੰ ਦਰਦ ਹੋਊਗਾ ਅਤੇ ਜੇ ਅਗਲਿਆਂ ਨੇ ਤੇਰਾ ਸਿਰ ਪਾੜਿਆ ਤਾਂ ਬੇਟੇ ਦਰਦ ਮੈਨੂੰ ਹੋਊਗਾ ਕਹਿੰਦੇ ਤੂੰ ਪੈਸੇ ਲੈਣੇ ਆ ਤੂੰ ਲੜਾਈ ਕਰਨੀ ਹੈ ਤੂੰ ਇੰਸਟੀਟਿਊਟ ਖੋਲ੍ਹ ਇਹ ਮੇਰੇ ਫਾਦਰ ਸਾਹਿਬ ਉਹੀ ਫਾਦਰ ਸਾਹਿਬ ਜਿਹੜੇ ਮੈਨੂੰ ਪੜ੍ਹਾਈ ਲਈ ਕਹਿੰਦੇ ਸੀ ਕਿ ਨਹੀਂ ਜਾਣਾ ਉਹੀ ਫਾਦਰ ਸਾਹਿਬ ਨੇ ਮੈਨੂੰ ਕਿਹਾ ਕਿ ਯਾਰ ਤੂੰ ਜਵਾਬ ਦੇਣਾ ਨਾ ਤਾਂ ਆਪਦੀ ਮਿਹਨਤ ਨਾਲ ਦੇ ਸਾਹਮਣੇ ਇੰਸਟੀਟਿਊਟ ਖੋਲ੍ਹ ਕੇ ਦੇ ਤਾਂ ਮੇਰੇ ਇੰਸਟੀਟਿਊਟ ਖੋਲ੍ਹਣ ਪਿੱਛੇ ਜਿਹੜਾ ਮਕਸਦ ਸੀ ਉਹ ਇਹੀ ਸੀਗਾ ਕਿ ਮੈਂ ਇੱਕ ਤਾਂ ਉਹਨਾਂ ਨੂੰ ਸਬਕ ਸਿਖਾਉਣਾ ਸੀ ਇੱਕ ਮੇਰੇ ਗੁਰੂ ਜੀ ਨੇ ਕਿਹਾ ਸੀ ਕਿ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਇੱਕ ਰੁਜ਼ਗਾਰ ਲੈਂਦੇ ਆ ਇੱਕ ਦਿੰਦੇ ਆ ਮੈਨੂੰ ਬੜੀ ਖੁਸ਼ੀ ਹੋਊਗੀ ਜੇ ਤੂੰ ਰੁਜ਼ਗਾਰ ਦੇਣੇਗਾ ਤਾਂ ਮੈਂ ਫਿਰ ਕੋਚਿੰਗ ਸੈਂਟਰ ਖੋਲ੍ਹਿਆ 2012 ਦੀ ਗੱਲ ਹੈ 12 ਮਾਰਚ ਨੂੰ ਖੋਲ੍ਹਿਆ ਸੀ ਉਦੋਂ ਬਾਅਦ ਰੱਬ ਨੇ ਐਸੀ ਮਿਹਰ ਕੀਤੀ ਅੱਜ ਆਪਣੇ ਕੋਲ ਇੰਨਾ ਕੁਛ ਇਹਨਾਂ ਦਾ ਪਰਮਾਤਮਾ ਤੋਂ ਮੰਗਿਆ ਕੀ ਕੁਛ ਕਰਾ ਰਹੇ ਹੋ ਆਪਣੇ ਇੰਸਟੀਟਿਊਟ 'ਤੇ ਔਫਿਸਰ ਬਣਨ ਲਈ ਕਿਸੇ ਵੀ ਤਰ੍ਹਾਂ ਦਾ ਗਵਰਨਮੈਂਟ ਔਫਿਸਰ ਬਣਨ ਲਈ ਕੰਪੀਟੀਟਿਵ ਐਗਜ਼ਾਮਸ ਦੀ ਕੋਚਿੰਗ ਦਿੰਦੇ ਹਾਂ ਜੇ ਕਿਸੇ ਨੇ IAS ਔਫਿਸਰ ਬਣਨਾ PCS ਔਫਿਸਰ ਬਣਨਾ ਬੈਂਕ ਔਫਿਸਰ ਬਣਨਾ ਕੋਈ ਪੰਜਾਬ ਸਰਕਾਰ ਨੌਕਰੀ ਕੱਢਦੀ ਹੈ ਸਰਕਾਰੀ ਉਹਦੀ ਤਿਆਰੀ ਕਰਾਉਂਦੇ ਹਾਂ ਜੇ ਕਿਸੇ ਨੇ ਟੀਚਰ ਬਣਨਾ ਉਹਦੇ ਲਈ TET ਟੈਟ ਦਾ ਪੇਪਰ ਹੁੰਦਾ ਫਿਰ ਮਾਸਟਰ ਗ੍ਰੇਡਰ ਦਾ ਪੇਪਰ ਹੁੰਦਾ ਔਰ ਜੇ ਕਿਸੇ ਨੇ ਲੈਕਚਰਰ ਬਣਨਾ ਤਾਂ ਉਹ ਨੈੱਟ ਦਾ ਪੇਪਰ ਹੁੰਦਾ ਜਿਵੇਂ ਮੇਰਾ ਆਪਦਾ 5 ਵਾਰੀ ਨੈੱਟ ਹੈ 3 ਵਾਰੀ JRF ਹੈ ਮੈਂ ਬਹੁਤ ਪ੍ਰਾਊਡ ਫੀਲ ਕਰਦਾ ਇਸ ਗੱਲ ਨੂੰ ਦੱਸਦੇ ਹੋਏ ਕਿ 2017-18-19 ਹਿੰਦੁਸਤਾਨ ਦੇ UGC ਨੈੱਟ ਦੇ ਟੌਪਰਸ ਆਪਣੇ ਇੰਸਟੀਟਿਊਟ ਤੋਂ ਪ੍ਰੋਡਿਊਸ ਹੋਏ ਆ ਬ੍ਰਾਂਚ ਰੱਬ ਨੇ ਉਹੀ ਗੱਲ ਹੈ ਕਿ ਜਦੋਂ ਰੱਬ ਦਿੰਦਾ ਫਿਰ ਛੱਪੜ ਪਾੜ ਕੇ ਦਿੰਦਾ ਸਾਫ਼ ਨੀਅਤ ਹੈ ਮੇਰਾ 12 ਸਾਲਾਂ ਤੋਂ ਰਿਕਾਰਡ ਹੈ ਕਿ ਜਿਸ ਸਟੂਡੈਂਟ ਨੇ ਜਿੰਨੀ ਫੀਸ ਕਹਿਤੀ ਅਸੀਂ ਉਨੀ ਲੈ ਲਈ ਅੱਛਾ ਅਤੇ ਬ੍ਰਾਂਚਸ ਦਾ ਇੱਦਾਂ ਹੋ ਗਿਆ ਕਿ ਇੱਕ ਬਹੁਤ ਪਿਆਰੇ ਸ਼ਖਸ ਨੇ ਆਕਾਸ਼ ਜੀ ਮਾਨਸਾ ਤੋਂ ਉਹਨਾਂ ਨੇ ਮੈਨੂੰ ਆਫਰ ਦਿੱਤੀ ਕਹਿੰਦੇ ਮੈਂ ਤੁਹਾਡੇ ਨਾਲ ਜੁੜਨਾ ਚਾਹੁੰਦਾ ਉਹਨਾਂ ਨੇ ਆਪਦੀ ਜੋਬ ਛੱਡ ਕੇ ਪੈਸਾ ਇਨਵੈਸਟ ਕਰਕੇ ਨਿਸ਼ਚੇ ਦਾ ਨਾਮ ਬਹੁਤ ਮਾਨਸਾ 'ਚ ਕਾਫੀ ਰੋਸ਼ਨ ਕਰ ਰਹੇ ਆ ਉਹਨਾਂ ਦੇ ਵੀ ਸੇਮ ਸੋਚ ਹੈ ਜਿੱਥੇ ਸੋਚ ਰਲ ਜਾਂਦੀ ਉੱਥੇ ਰਿਸ਼ਤੇ ਬਣ ਜਾਂਦੇ ਆ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਹਿੰਦੇ ਬਈ ਪੈਸਾ ਕਮਾਉਣ ਲਈ ਮੈਂ ਇੰਸਟੀਟਿਊਟ ਨਹੀਂ ਖੋਲ੍ਹ ਰਿਹਾ ਮੈਂ ਕੁਛ ਵੱਖਰਾ ਕਰਨਾ ਚਾਹੁੰਦਾ ਮਾਨਸਾ ਦੀ ਇਮੇਜ ਬਹੁਤ ਖਰਾਬ ਹੈ ਮੈਂ ਮਾਨਸਾ ਨੂੰ ਡਿਵੈਲਪ ਕਰਨਾ ਚਾਹੁੰਦਾ ਨਿਸ਼ਚੇ ਦੇ ਨਾਲ ਮਿਲ ਕੇ ਇੱਕ ਬ੍ਰਾਂਚ ਖੁੱਲ੍ਹੀ ਫਿਰ ਬਠਿੰਡਾ 25 ਸਾਲ ਪੁਰਾਣਾ ਇੰਸਟੀਟਿਊਟ ਹੈ ਸੇਤੀਆ ਕੰਪੀਟੀਸ਼ਨ ਕਲਾਸਿਸ ਉਹਨਾਂ ਨਾਲ ਸਾਡੀ ਗੱਲ ਹੋਈ ਉਹਨਾਂ ਨਾਲ ਟਾਈਅਪ ਹੋਇਆ ਉਹਨਾਂ ਨੇ ਸਾਡੀ ਫਰੈਂਚਾਈਜ਼ ਲੈ ਲਈ ਫਿਰ ਬਰਨਾਲਾ ਇੱਕ ਬਹੁਤ ਮਿਹਨਤੀ ਮੁੰਡਾ 8-9 ਸਾਲਾਂ ਤੋਂ ਪੱਖੋ ਕਲਾਂ ਪਿੰਡ 'ਚ ਆਪਣਾ ਇੰਸਟੀਟਿਊਟ ਚਲਾ ਰਿਹਾ ਉਹਨੇ ਮੇਰੇ ਕੋਲ ਇੱਥੇ ਯੂਨੀਵਰਸਿਟੀ ਆਇਆ ਉਹਨੇ ਸਾਡੇ ਬਾਰੇ ਸੁਣਿਆ ਉਹਨੇ ਅਪਰੋਚ ਕੀਤਾ ਫਿਰ ਅਸੀਂ ਉਹਨਾਂ ਨੂੰ ਫਰੈਂਚਾਈਜ਼ ਦਿੱਤੀ ਪਰ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਦੱਸਣਾ ਚਾਹੂੰਗਾ ਕਿ 2 ਮੈਸੇਜਿਸ ਨੇ ਮੇਰੇ ਇਹ ਹਕੀਕਤ ਹੈ ਕਿ ਨਿਸ਼ਚੇ 'ਤੇ ਜਿਸ ਵਿਦਿਆਰਥੀ ਨੇ ਜਿੰਨੀ ਫੀਸ ਕਹਿਤੀ ਅਸੀਂ ਉਨੀ ਹੀ ਲੈਂਦੇ ਹਾਂ ਚਾਹੇ 90% ਛੁਡਾ ਲਓ ਚਾਹੇ 100% ਛੁਡਾ ਲਓ ਸਿਰਫ ਕਿਤਾਬ ਦੇ ਪੈਸੇ ਦੇ ਦਿਓ ਕਿਉਂਕਿ ਜੇ ਕਿਸੇ ਦੇ ਪੂੰਛ ਲਵਾਈ ਤਾਂ ਆਪਦਾ ਬਾਂਦਰ ਲੰਡਾ ਕਰਾਇਆ ਤਾਂ ਕੋਈ ਸਿਆਣੀ ਗੱਲ ਨਹੀਂ ਕਿਤਾਬਾਂ ਦੇ ਪੈਸੇ ਅਸੀਂ ਲੈਂਦੇ ਹਾਂ ਨਹੀਂ ਪੈਸੇ ਦੇ ਸਕਦੇ ਨਾ ਲਓ ਕੋਈ ਚੱਕਰ ਨਹੀਂ ਕੀ ਬਾਤ ਅੱਛਾ ਮੈਂ ਹੁਣ ਤੁਹਾਨੂੰ ਉਸ ਗੱਲ ਵੱਲ ਵੀ ਲੈ ਕੇ ਜਾਣਾ
ਹੋਸਟਲ ਚੋਂ ਨਿਕਲੇ ਵੀ ਚੱਪਲ ਟੁੱਟ ਗਈ ਤੇ ਚੱਪਲ ਟੁੱਟੀ ਵੀ ਨਹੀਂ ਕਲਾਸ ਲਾਈ। ਉਹ ਇਸ ਤਰ੍ਹਾਂ ਸੀਗਾ ਕਿ ਸ਼ੁਰੂ ਤੋਂ ਨਾ ਦੁਕਾਨਦਾਰੀ ਕੀਤੀ ਹੈ ਤਾਂ ਦੁਕਾਨ ਤੇ ਭੱਜ ਨੱਠ ਬੜੀ ਹੁੰਦੀ ਹੈ, ਕੰਮ ਬੜਾ ਹੁੰਦਾ ਹੈ, ਰਸ਼ ਜ਼ਿਆਦਾ ਹੁੰਦਾ ਤੇ ਬੈਠਣ ਦਾ ਮੌਕਾ ਘੱਟ ਮਿਲਦਾ, ਜਿਸ ਕਰਕੇ ਫਿਰ ਕੀ ਸੀਗਾ ਕਿ ਚੱਪਲ 'ਚ ਮੈਂ ਦੁਕਾਨ ਤੇ ਰਹਿੰਦਾ ਸੀ ਤਾਂ ਆਦਤ ਪੈ ਗਈ ਚੱਪਲ ਪਾਉਣ ਦੀ। ਜਦੋਂ ਯੂਨੀਵਰਸਿਟੀ ਆਇਆ ਕੁਛ ਆਰਥਿਕ ਤੰਗੀ ਸੀਗੀ ਤੇ ਕੁਛ ਚੱਪਲਾਂ ਦਾ ਸ਼ੌਂਕ ਸੀਗਾ, ਇੱਥੇ ਆ ਕੇ ਦੇਖਦੇ ਸੀ ਲੋਕ ਜੀਨਸ ਦੇ ਨਾਲ ਕੁੜਤਾ ਪਾ ਕੇ ਤੇ ਚੱਪਲਾਂ ਨਾਲ ਤੁਰੇ ਫਿਰਦੇ, ਆਪਾਂ ਵੀ ਰੰਗ 'ਚ ਢੰਗੇ ਵੀ ਹੋਵੇ। ਤੋ ਇੱਕ ਦਿਨ ਦੀ ਗੱਲ, ਮੈਂ ਆਪਦੇ ਹੋਸਟਲ 'ਚੋਂ ਯੂਨੀਵਰਸਿਟੀ ਡਿਪਾਰਟਮੈਂਟ 'ਚ ਲੈਕਚਰ ਲੈਣ ਜਾ ਰਿਹਾ ਸੀਗਾ ਤੇ ਅੱਧ ਵਿਚਾਲੇ ਆ ਕੇ ਮੇਰੀ ਇੱਕ ਚੱਪਲ ਟੁੱਟ ਗਈ, ਮਤਲਬ ਸਟ੍ਰੈਪ ਨਿਕਲਿਆ ਨਹੀਂ, ਉਹ ਟੁੱਟ ਹੀ ਗਿਆ। ਮੈਂ ਆਲਰੇਡੀ 5 ਮਿੰਟ ਲੇਟ ਸੀ, ਮੈਂ ਸੋਚਿਆ ਮੈਂ ਕਿਹਾ ਯਾਰ ਹੁਣ ਮਨਾ ਵਾਪਸ ਚੱਲੀਏ ਕਿ ਕਲਾਸ 'ਚ ਚੱਲੀਏ, ਫਿਰ ਮੈਂ ਕਿਹਾ ਦੇਖੀ ਜਾਊਗੀ। ਆਪਾਂ ਆਪਣੀ ਨਜ਼ਰਾਂ 'ਚ ਉੱਚੇ ਹੋਣਾ ਹੈ ਕਿ ਪੜ੍ਹਾਉਣਾ ਚੱਪਲਾਂ ਨੇ ਥੋੜ੍ਹੀ ਹੈ, ਪੜ੍ਹਾਉਣਾ ਤਾਂ ਆਪਾਂ ਹੈ ਨਾ, ਅਤੇ ਕੁਛ ਤਾਂ ਵਿਦਿਆਰਥੀ ਹੁੰਦੇ ਨੇ ਜਿਹੜੇ ਤੁਹਾਡਾ ਇੰਤਜ਼ਾਰ ਕਰ ਰਹੇ ਹੁੰਦੇ ਆ ਕਿ ਯਾਰ ਸਰ ਆਉਣਗੇ ਸਰ ਆਉਣਗੇ। ਅੱਛਾ, ਤੁਸੀਂ ਆਪਦਾ ਐਜ਼ ਏ ਲੈਕਚਰਰ ਲੈਕਚਰ ਦੇਣ ਚੱਲੇ ਸੀ? ਹਾਂ, ਮੈਂ ਯੂਨੀਵਰਸਿਟੀ ਐਜ਼ ਅ ਗੈਸਟ ਫੈਕਲਟੀ ਲੈਕਚਰ ਲੈਂਦਾ ਸੀ। ਦੂਸਰਾ, ਜਦੋਂ ਤੁਹਾਡਾ ਜੇ ਆਰ ਐਫ ਹੋ ਜਾਂਦਾ ਤੁਹਾਨੂੰ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਵੈਸੇ ਹੀ ਲੈਕਚਰ ਮਿਲ ਜਾਂਦੇ ਆ, ਤਾਂ ਮੈਂ 3-4 ਲੈਕਚਰ ਇੱਕ ਦਿਨ 'ਚ ਲੈਂਦਾ ਸੀ। ਤਾਂ ਉਹ ਦਿਨ ਮੈਂ ਅੱਜ ਵੀ ਯਾਦ ਹੈ ਕਿ ਇੱਕ ਚੱਪਲ ਟੁੱਟੀ, ਮੈਂ ਸੋਚ ਕਸ਼ਮਕਸ਼ 'ਚ ਪੈ ਗਿਆ, ਫਿਰ ਮੈਂ ਦੂਜੀ ਵੀ ਹੱਥ 'ਚ ਚੱਕੀ, ਨੰਗੇ ਪੈਰੀ ਗਿਆ ਡਿਪਾਰਟਮੈਂਟ 'ਤੇ, ਕਲਾਸ ਲਿੱਤੀ। ਅੱਛਾ, ਕੁਛ ਬੱਚੇ ਪੈਰਾਂ ਵੱਲ ਦੇਖਣ, ਫਿਰ ਮੈਂ ਉਹਨਾਂ ਨੂੰ ਇਹ ਮੈਸੇਜ ਦਿੱਤਾ, ਮੈਂ ਕਿਹਾ ਵੀ ਚੱਪਲਾਂ ਨੇ ਨਹੀਂ ਪੜ੍ਹਾਉਣਾ, ਮੈਂ ਮੰਨ ਲਓ ਬਹੁਤ ਸੋਹਣੇ ਸ਼ੂਜ਼ ਪਾ ਕੇ ਆਇਆ ਪਰ ਮੇਰੇ 'ਚ ਪੜ੍ਹਾਉਣ ਦੀ ਕਲਾ ਨਹੀਂ ਹੈ, ਨੌਲੇਜ ਹੈ ਨਹੀਂ, ਤਾਂ ਕੀ ਕਰਨਗੇ ਸ਼ੂਜ਼, ਕੀ ਕਰਨਗੀਆਂ ਚੱਪਲਾਂ। ਉਹ ਇੱਕ ਮਤਲਬ ਬਹੁਤ ਪਿਆਰਾ ਸਫ਼ਰ ਆ ਯੂਨੀਵਰਸਿਟੀ ਦਾ, ਬਹੁਤ ਪਿਆਰਾ ਸਫ਼ਰ। ਅੱਛਾ, ਵਿਦਿਆਰਥੀਆਂ ਦੀ ਹੁਣ ਸਭ ਤੋਂ ਵੱਡੀ ਕਨਫਿਊਜ਼ ਹੈ, ਮਾਰਚ 'ਚ ਰਿਜ਼ਲਟ ਆਉਂਦੇ ਆ, ਹਰ ਬੱਚਾ ਕਨਫਿਊਜ਼ ਹੁੰਦਾ ਕੀ ਕਰੀਏ ਕਿਵੇਂ ਕਰੀਏ। ਤੁਸੀਂ ਭਾਂਡਿਆਂ ਦੇ ਚੰਗੇ ਕਾਰੋਬਾਰ ਤੋਂ ਗਰੀਬੀ ਵੇਖੀ, ਆਪਦੇ ਆਪ ਨੂੰ ਗਰੀਬੀ ਦਿਖਾਈ ਅਤੇ ਫਿਰ ਤੁਸੀਂ ਸਥਾਪਿਤ ਹੋਏ ਹੋ, ਬੱਚਿਆਂ ਨੂੰ ਕੀ ਕਹੋਗੇ, ਕੀ ਕਰਨਾ ਚਾਹੀਦਾ? ਬੱਚੇ ਬੜੇ ਕਨਫਿਊਜ਼ ਹੈ, ਤੁਸੀਂ ਤਾਂ IAS ਬਣਾਉਂਦੇ ਹੋ, PCS ਬਣਾਉਂਦੇ ਹੋ। ਦੇਖੋ, ਦੋ ਚੀਜ਼ਾਂ ਨੇ। ਪਹਿਲੀ ਗੱਲ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਕੂਨ ਅਤੇ ਖੁਸ਼ੀ। ਮਾਂ ਪਿਓ ਜਿਹੜੇ ਹੁੰਦੇ ਆ ਉਹ ਕਹਿ ਦਿੰਦੇ ਮੇਰਾ ਰਾਜਾ ਬੇਟਾ, ਮੇਰਾ ਸ਼ੈਂਪੀ ਡਾਕਟਰ ਬਣੇਗਾ। ਬੱਚਾ ਵੀ ਸੋਚਦਾ ਹਾਂ ਮੇਰੀ ਮੰਮੀ ਦਾ ਸੁਪਨਾ, ਪਰ ਉਹਨੂੰ ਉਸਦੀ ਸੋਸਾਇਟੀ, ਉਸਦੀ ਪਰਵਰਿਸ਼, ਜਿੱਥੇ ਉਹ ਰਹਿੰਦਾ, ਉਸਦਾ ਬੇਸ, ਉਸਦਾ ਇੰਟਰਸਟ, ਉਹਦਾ ਮੋਬਾਈਲ, ਉਹਦਾ TV, ਉਹਨੂੰ ਉਸ ਰਾਹ ਤੋਂ ਬੜਾ ਪਰੇ ਲੈ ਜਾਂਦਾ। ਮੈਂ ਬਹੁਤ ਲੋਕ ਐਸੇ ਦੇਖੇ ਆ ਕਿ ਜਿਹੜੇ ਮੇਰੇ ਕੋਲ ਆਏ ਕੋਚਿੰਗ ਲੈਣ, ਪੜ੍ਹਾਈ 'ਚ ਮੈਨੂੰ ਲੱਗਦਾ ਹੁੰਦਾ ਸੀਗਾ ਕਿ ਨਹੀਂ, ਇੰਨਾ ਅੱਗੇ ਨਹੀਂ ਜਾ ਸਕਦੇ, ਬਟ ਅੱਜ ਉਹ ਇੰਟਰਨੈਸ਼ਨਲ ਲੈਵਲ ਦੇ ਆਰਟਿਸਟ ਨੇ। ਕੋਈ ਪੇਂਟਰ ਹੈ, ਕੋਈ ਮੂਵੀ ਸਟਾਰ ਹੈ, ਜਿਵੇਂ ਯਾਰ ਜਿਗਰੀ ਕਸੂਤੀ ਡਿਗਰੀ 'ਚ ਕਿੰਨੇ ਹੀ ਨੇ, ਉਹਨਾਂ 'ਚ ਅੰਮ੍ਰਿਤ ਅੰਬੀ ਹੈ, ਮੈਂ ਮਾਨ ਬਹੁਤ ਪ੍ਰਾਊਡ ਫੀਲ ਕਰਦਾ ਉਸ 'ਤੇ, ਉਹ ਮੇਰੇ ਕੋਲ ਕੋਚਿੰਗ ਲੈ ਚੁੱਕਾ। ਅੱਛਾ, ਸਤਨਾਮ ਪੰਜਾਬੀ ਹੈ, ਬਹੁਤ ਫੇਮਸ ਸਿੰਗਰ ਹੈ, ਉਹ ਕੋਚਿੰਗ ਲੈ ਚੁੱਕਾ। ਪੜ੍ਹਾਈ 'ਚ ਇਹਨਾਂ ਨੇ ਮੱਲਾਂ ਨਹੀਂ ਮਾਰੀਆਂ, ਇਹ ਆਏ ਸੀ ਤਜਰਬੇ ਕਰਨ, ਇਹ ਆਏ ਸੀ ਦੁਨੀਆ ਦੇਖਣ, ਇਹ ਆਏ ਸੀ ਵਿਚਰਨ ਕਿ ਯਾਰ ਕੱਲ੍ਹ ਨੂੰ ਇੱਥੋਂ ਮਟੀਰੀਅਲ ਮਿਲੂਗਾ। ਪਰ ਇਹਨਾਂ ਨੇ ਆਪਦੇ ਦਿਲ ਦੀ ਸੁਣੀ, ਇਹਨਾਂ ਨੂੰ ਸਕੂਨ ਅਤੇ ਖੁਸ਼ੀ ਕਿੱਥੇ ਮਿਲੀ ਕਿ ਆਪਣੇ ਦਿਲ ਦੀ ਸੁਣੀ ਹੈ। ਤਾਂ ਮੇਰਾ ਤਾਂ ਇਹੀ ਮੈਸੇਜ ਹੈ ਕਿ ਹਰ ਵਿਦਿਆਰਥੀ, ਹੁਣ ਧਿਆਨ ਨਾਲ ਮੈਂ ਤੁਹਾਨੂੰ ਦੱਸਦਾ ਜੋ ਮੈਂ ਆਪਦੇ ਗੁਰੂਆਂ ਤੋਂ ਸਿੱਖਿਆ, ਕਿ ਜਿਸ ਸ਼ਖਸ ਕੋਲ 4 ਚੀਜ਼ਾਂ ਹੁੰਦੀਆਂ ਨਾ, ਉਹ ਦੁਨੀਆ 'ਚ ਨਾਮੁਮਕਿਨ ਨੂੰ ਮੁਮਕਿਨ ਕਰ ਸਕਦਾ। 4 ਚੀਜ਼ਾਂ ਜਿਹਦੇ ਕੋਲ ਹੈ ਨਾ, ਉਹ ਕੁਛ ਵੀ ਕਰ ਸਕਦਾ। ਪਹਿਲੇ ਹੁੰਦੇ ਮਾਂ ਪਿਓ, ਮਾਂ ਪਿਓ ਹੈ ਤਾਂ ਸਮਝ ਲਓ ਕਿ ਤੁਹਾਡੇ ਕੋਲ ਅੱਧੀ ਜ਼ਿੰਦਗੀ ਤੁਹਾਡੀ ਸਫਲ ਹੈ। ਮੈਂ ਚੈਲੰਜ ਕਰਦਾ ਕਿਸੇ ਵੀ ਸ਼ਖਸ ਨੂੰ ਕਿ ਤੁਸੀਂ ਮੈਨੂੰ ਮਾਂ ਦੇ ਦਿਓ, ਮੇਰੇ ਕੋਲ ਮਾਂ ਹੈ ਨਹੀਂ, ਮੇਰੀ ਬਿਲਡਿੰਗ ਤੁਹਾਨੂੰ ਮੈਂ ਦੇ ਦਿੰਦਾ, 1 ਕਰੋੜ ਰੁਪਈਆ ਲੈ ਲਓ, ਮੈਨੂੰ ਨਹੀਂ ਲੱਗਦਾ ਕੋਈ ਡੀਲ ਕਰੂਗਾ। ਅਤੇ ਮਾਂ ਹੋਣ ਦੇ ਬਾਵਜੂਦ ਵੀ ਅਸੀਂ ਮਰੂ ਮਰੂ ਕਰੀ ਜਾਂਦੇ। ਦੂਜੇ ਨੰਬਰ 'ਤੇ ਹੁੰਦੀਆਂ ਅੱਖਾਂ, ਅਸੀਂ ਦੁਨੀਆਂ 'ਚ ਕੋਈ ਵੀ ਬੁੱਲੇ ਲੁੱਟਦੇ ਹਾਂ, ਕੋਈ ਵੀ ਨਜ਼ਾਰੇ ਲੈਂਦੇ ਹਾਂ, ਕਾਹਦੀ ਮਦਦ ਨਾਲ ਲੈਂਦੇ ਹਾਂ? ਅੱਖਾਂ ਦੀ, ਅੱਖਾਂ ਨਾਲ ਹੀ ਲੈਂਦੇ ਹਾਂ ਨਾ। ਕਿਸੇ ਅੰਨੇ ਬੰਦੇ ਨਾਲ ਗੱਲ ਕਰਕੇ ਦੇਖੋ ਜ਼ਿੰਦਗੀ ਦਾ ਸਵਾਦ ਪਤਾ ਲੱਗ ਜੂ ਕੀ ਹੈ। ਕਿਸੇ ਅੰਨੇ ਬੰਦੇ ਨੂੰ ਕਹੋ ਕਿ ਯਾਰ 1 ਕਰੋੜ ਰੁਪਈਆ ਲੈ ਲਾ, ਅੱਖਾਂ ਦੇ ਦੇ। ਕਿਸੇ ਵੀ ਸ਼ਖਸ ਨੂੰ ਕਹਿ ਦਿਓ ਕਿ ਯਾਰ 1 ਕਰੋੜ ਰੁਪਈਆ ਲੈ ਲਾ, ਅੱਖਾਂ ਦੇ ਦੇ ਅਤੇ ਅੰਨਾ ਬਣ ਜਾ, ਉਹ ਨਹੀਂ ਬਣੂਗਾ। ਅਤੇ ਤੁਸੀਂ ਅੰਨੇ ਨੂੰ ਕਹਿ ਦਿਓ ਕਿ ਤੇਰੇ ਕੋਲ ਜੋ ਵੀ ਹੈ ਸਾਰਾ ਕੁਛ ਦੇ ਦੇ, ਅੱਖਾਂ ਦਿੰਦਾ, ਉਹ ਮਿੰਟ ਲਾਊਗਾ, ਤਾਂ ਅੱਖਾਂ ਦੀ ਕਿੰਨੀ ਕੀਮਤ। ਤਾਂ ਤੀਸਰੇ ਨੰਬਰ 'ਤੇ ਹੁੰਦੇ ਹੱਥ ਪੈਰ ਸਹੀ ਸਲਾਮਤ ਹੋਣੇ। ਦੁਨੀਆ 'ਚ ਕਿੰਨੇ ਹੀ ਐਸੇ ਲੱਖਾਂ ਲੋਕ ਨੇ ਜਿਨ੍ਹਾਂ ਕੋਲ ਹੱਥ ਹੈ ਨਹੀਂ, ਲੱਤਾਂ ਹੈ ਨਹੀਂ, ਬਾਹਾਂ ਹੈ ਨਹੀਂ, ਕਦੇ ਉਹਨਾਂ ਨੂੰ ਪੁੱਛ ਕੇ ਦੇਖੋ, ਬਿਨਾਂ ਬਾਹਾਂ ਤੋਂ ਕੋਈ ਕੰਮ ਕਰ ਸਕਦੇ ਹੋ ਜ਼ਿੰਦਗੀ? ਅਤੇ ਚੌਥਾ ਹੁੰਦਾ ਦਿਮਾਗ, ਦੁਨੀਆ ਦੀ ਸਭ ਤੋਂ ਜ਼ਬਰਦਸਤ ਮਸ਼ੀਨਰੀ, ਜਿਹਨੇ ਜੋ ਸੋਚ ਲਿਆ ਉਹਨੇ ਉਹ ਕਰ ਲਿਆ, ਉਹ ਹੈ ਦਿਮਾਗ। ਤਾਂ ਮੈਂ ਸਮਝਦਾ ਕਿ ਚਲੋ ਯੂਨੀਵਰਸਿਟੀ ਵਾਲੇ ਤਾਂ ਬਹੁਤ ਕਰਮਾਂ ਵਾਲੇ ਨੇ, ਚੱਕਰ ਪਤਾ ਕੀ ਹੈ ਕਿ ਅਸੀਂ ਨਾ ਨੈਗੇਟਿਵ ਚੀਜ਼ਾਂ ਨੂੰ ਬਹੁਤ ਜਲਦੀ ਕੈਚ ਕਰਦੇ ਹਾਂ, ਬਹੁਤ ਜਲਦੀ ਆਪਣੇ ਬੁੱਲਾਂ 'ਤੇ ਲਿਆਉਂਦੇ ਹਾਂ, ਮਰੂ ਮਰੂ ਕਰਨ ਲੱਗ ਜਾਂਦੇ ਹਾਂ, ਹਾਏ ਮੈਨੂੰ ਤਾਂ ਨਹੀਂ ਲੱਗਦਾ ਮੇਰਾ ਆਹ ਹੋਊਗਾ। ਹੁਣ ਅਗੇਨ ਇੱਥੇ ਇੱਕ ਹੋਰ ਬੜੀ ਪਿਆਰੀ ਗੱਲ ਹੈ, ਦੁਨੀਆ ਦਾ ਸਭ ਤੋਂ ਵੱਡਾ ਸੱਚ ਹੈ, ਜਿਨ੍ਹਾਂ ਨੇ ਸਕਸੈਸ ਸਟੋਰੀਜ਼ ਪੜ੍ਹੀਆਂ ਹੋਣੀਆਂ IAS ਔਫਿਸਰ ਦੀਆਂ, ਤਾਂ ਉਹਨਾਂ ਨੂੰ ਪਤਾ ਕਿ ਜੇ ਕੋਈ ਕੰਮ ਕਰਨਾ ਚਾਹੁੰਦੇ ਹੋ, ਜਿਵੇਂ ਮੈਂ ਸੋਚਿਆ ਸੀ ਕਿ ਮੈਂ ਨਾ ਮਤਲਬ ਇੱਕ ਰਤਨ ਅਵਾਰਡ ਲੈਣਾ, ਕਿ ਮੇਰੇ ਨਾਮ ਦੇ ਨਾਲ ਇੱਕ ਰਤਨ ਲੱਗੇ, ਰਤਨ ਅਵਾਰਡ ਕਰਨ ਵਾਲਿਆਂ ਨੂੰ ਮਿਲਦਾ, ਮੈਂ ਬਹੁਤ ਸੋਚਦਾ ਹੁੰਦਾ ਸੀ ਇਹਦੇ ਬਾਰੇ, ਜਾਂ ਮੈਂ ਨਾ JRF ਕਰਨਾ। ਤਾਂ ਅਗੇਨ ਗੁਰੂਆਂ ਨੇ ਸਿਖਾਇਆ ਕਿ ਬੇਟਾ ਜੋ ਤੁਸੀਂ ਚਾਹੁੰਦੇ ਹੋ ਨਾ, ਤੁਹਾਨੂੰ ਉਹਦੇ ਸੁਪਨੇ ਆਉਣੇ ਬਹੁਤ ਜ਼ਰੂਰੀ ਹੈ, ਥੋਟਸ ਆਉਣੇ ਬਹੁਤ ਜ਼ਰੂਰੀ ਹੈ। ਨਹੀਂ ਆਉਂਦੇ
सोचना शुरू कर दो कि मैं नाश्ता कर रहा है, मेरे दोस्त का फोन आया, सेठी तेनों पता लग गया तेरा जे आर एफ हो गया, कि पहला तो इन सोचना शुरू कर दो, क्योंकि जी कुदरत है ना, ये थोड़े थॉट्स नू कैच करती है। आप बड़ी बारी सारे शख्स कहने हैं हाए मैं ना सोच ही जाता सी तेनों फोन मिलावा तेरा ही फोन आ गया, कुदरत कैच कर दी है तुहाडे थॉट्स नू। दूजा आंदा इनू अपने बुल्लां ते लियाओ, शब्दां च लियाओ, आपदे जिहड़े वैलविशर्स है उन्हां नू कहना शुरू करो कि वीरे मैनू तो लगता मेरा ऐतकी जे आर एफ हो जू, वीरे मैनू तो लगता मेरा ऐतकी वीज़ा लग जू, वीरे मैनू तो लगता कि मैनू ऐतकी रतन अवार्ड मिल जू। पहला हुंदा सोचना उनके बारे, दूजा हुंदा उनके बारे बोलना, सारिया च नहीं क्योंकि दुनिया जिहड़ी है ना वह तो कहिंदे ना लोग तो अखां नाल ते नज़रां नाल पत्थर भी पाड़ देंदे, नज़र बड़ी छेती लग जाती है। तो आपके वैलुएशर्स जिहड़े हुंदे उन्हां नाल कहो कि अपने जिहड़े दुआवां मंगण वाले ने उन्हां च इह गल्लां जरूर पॉजिटिव बोलो कि मैनू तो लगता मेरा ऐतकी जे आर एफ हो जू। पहला काम हो गया सोचना, दूजा हो गया बोलना, तीजे नंबर पर आता पॉजिटिव एक्शन लेना कि जे मैं जे आर एफ करना है तो मैं की एक्शन लूँगा, मैं सोच भी लिया, मैं बोलना भी शुरू करता, फिर होंगी तैयारी। तीजे नंबर पर होंगे पॉजिटिव एक्शन, तो यह हकीकत है, यूनिवर्सल ट्रूथ है, रिजल्ट पॉजिटिव ही आऊगा। मैनू रतन अवार्ड भी मिल गया, मैं उस तो अलावा 30-35 अवार्ड होर मिल गए, जे आर एफ भी 2-3 बारी हो गया, तो आखिर एक अवार्ड करदा घर बापू वाला अवार्ड मिल गया। बापू वाला अवार्ड, बापू जदों भी एक मैसेज लिखता है कि बेटा प्राउड ऑफ यू, तो मैनू ऐ लगता है कि अज एक नवा जन्म हो गया, ऐ लगता है कि जिन्ना मैं दिल दुखाया शुरू शुरू च, क्योंकि उन्होंने बहुत सैक्रीफाइसिस किए, साडा बिजनेस परमात्मा की मेरे नाल बहुत वधिया है, सज्जी बाँह हुंदे सी मेरे मदर, खब्बी बाँह हुंदा सी मैं, मदर रहे नहीं, मैं इत्थे आ गया, तो मेरे फादर साहब और ब्रदर ने मतलब बहुत सैक्रीफाइसिस करके, कई बार मैनू पता कि जदों रश हो जाता दोपहरे रोटी भी नहीं मिलती उन्होंने, तो उन्होंने भी मतलब कभी तबीयत खराब हो गई उसके बावजूद किसी दसना नहीं, तो मतलब बहुत सैक्रीफाइसिस किए हैं। तो अज मैं समझदा कि जो मैंने कोई अवार्ड मिलता है या साड़ी कोई ब्रांच खुलती है या साड़ा रिजल्ट बहुत जबरदस्त आता है या मेरी लाइफ कुछ भी अच्छा होता है, तो जो मैं घर दसदा सब तो पहला मैसेज मैं अपनी भैन भेजदा, दूसरा मैं अपने ब्रदर नू, पापा नू, वाइफ नू, फिर सारे रिलेटिव्स नू। तो जो मेरे फादर साहब का मैसेज आता या मेरे फादर इन लॉ का मैसेज आता हूँ तो दो बापू है कि प्राउड ऑफ यू, या वो जो वट्सएप स्टेटस ला देंगे नीचे लिख के माई सन, तो ऐ लगता है कि हाँ जिन्ना क मैं दिल दुखाया सी या जिन्ना क उन्होंने कष्ट दिते सी मैं हौली हौली वो उतार रहा, मेरे ते वो भार है उस चीज़ का। अच्छा केड़ी चीज़ बहुत तुहाडे नाल जुड़ी रही जिन्हें तुहानू बूस्ट करती रही इतों तक ले आई, ऐड कर दी बंदे नाल तुरियां जांदियां, ऐड कीतियां उन्हें, कुछ छड़नियां की छड़िया की छड़िया, बहुत कुछ छड़िया जी, जिंदे कोल पैसा नहीं हुंदा जवानी च आके बहुत शौक पूरे करन दा चाह हुंदा, दूसरे लोगों देखते हैं ब्रांडेड कपड़े पाते हैं, ब्रांडेड शूज़ पाते हैं, गॉगल्स लगाते हैं, घूमन फिरन जाते हैं, मोटरसाइकलों पर गेड़े कढ़ रहे हैं, मेरे वर्गा फ्रेंड्स नाल जांदा सी तां ऑटो रिक्शा ते जांदा सी, एक समा सी ये सच्चाई है कोई मन्ने ना मन्ने, मेरे कोल जदों हथ मतलब बहुत ज़्यादा टाइट सी तो मेरे को चाह पीन के पैसे नहीं होंगे, तो उदो एक समा से मैं 8-8, 9-9 कप एक दिन चाह के पींदा हुंदा क्योंकि घरां चों हैबिट बनी हुई है। तो मैं यूनिवर्सिटी इंक्वायरी तो बैठ जाता हूँ सीगा किताब लैके कि कोई जान पहचान का आऊगा, कोई स्टूडेंट आऊगा, मैंने पूछूगा भाजी चाह पीनी है, तो मैं हाँ कर दिता सी छेती छेती कि चलो चाह मिल जूगी। तुहाडा सब तो वड्डी ताकत की हुंदी है जो तुहाडा कोई सहारा नहीं ना हुंदा, तो सब तो प्यारी जे कोई सपोर्ट है तो तुहाडी आपदी बाँह तुहाडा आपदा मोढ़ा ही हुंदा। पर एक चीज़ है कि जे तुसी ये सोच अपना लो, किहड़ी सोच अपना लो कि जिहड़ी जिंदगी तुसी जी रहे हो ना उस जिंदगी लई भी लखां लोग तरसी जांदे आ। सारिआं दा की है, सारिआं दा टारगेट बनया होया अंबानी कि असीं अंबानी बनना, कोई ये क्यों नहीं सोचता कि यार मेरी जिंदगी भिखारी नालों तो वधिया। तो मैं 24 घंटे मस्ती के मूड च रहना, होस्टल लाइफ, मूवीज़ देखनियाँ, यारां दोस्तां नाल गप्पां शप्पां मारनियाँ, घुट भरने कि यार इन्हां कोल ब्रांडेड है, मेरे को नॉन ब्रांडेड है, वो शौक ही नहीं पा सके कभी ब्रांडेड का, अज भी ब्रांड्स का शौक है नहीं गा कि सिंपल लिविंग रखो। हाँ रब दिंदा है तो छप्पड़ फाड़ के दिंदा, मेरी 10-15 हज़ार महीने की एक मतलब डिमांड सी परमात्मा तो कि इन्नेक दे चल के मैं घरे मूँह दिखाने जोगा रहा, अज रब की मेहर है कि इन्नेक तो असं खाण पीन के शौक पूरे करन ते खर्च दिने। तो मैं समझना कि एक शख्स के अपने हाथ च होंगे है कि लकीर किमें बनानी, क्योंकि लकीर तो उन्होंने भी है जिन्हें हाथ ही नहीं होंगे, तो अपने हाथ च है कि तुम जे डिसाइड कर लिया। जिवें मेरे इंस्टीट्यूट का नाम है निश्चय जी, ये नाम बड़ा इंट्रस्टिंग है, ये नाम मेरी एक स्टूडेंट ने रख्या। अच्छा वो स्टूडेंट मैं नाम नहीं लूँगा उनका, उसके फादर एक्सपायर हुए वो घबराई नहीं, उसका डाइवोर्स होया वो घबराई नहीं, उसनू वीट एलर्जी हो गई, वीट एलर्जी वाला पेशेंट कुछ भी नहीं खा सकता, कमजोरी बहुत होंगे शरीर चो, घबराई नहीं, डॉक्टर ने उन्होंने कहता तू कभी माँ नहीं बन सकती, उदो डाइवोर्स नहीं होया, घबराई नहीं।
ਇਹ ਨਾਮ ਉਸ ਲੜਕੀ ਨੇ ਮੈਨੂੰ ਤੋਹਫਾ ਦਿੱਤਾ ਸੀ ਕਿ ਤੁਸੀਂ ਇੰਸਟੀਟਿਊਟ ਦਾ ਨਾਮ ਨਿਸ਼ਚੇ ਰੱਖੋ, ਮੀਨਸ ਜਿਹਨੇ ਠਾਨ ਲਿਆ ਨਿਸ਼ਚੇ ਕਰ ਆਪਣੀ ਜੀਤ ਕਰ। ਮੈਨੂੰ ਉਹਨੇ ਕਿਹਾ ਕਿ ਤੁਸੀਂ ਵੀ ਕਰ ਸਕਦੇ ਹੋ, ਮੈਂ ਵੀ ਕਰ ਸਕਦੀ ਹਾਂ। ਉਸਦਾ ਵੀ ਸੁਪਨਾ ਸੀ JRF ਕਰਨ ਦਾ, ਉਹਨੇ ਤਾਂ ਪਹਿਲੀ ਦੂਜੀ ਵਾਰ 'ਚ ਹੀ ਕਰਤਾ ਸੀ। ਔਰ ਇਹ ਨਾਮ ਦਾ ਹੀ ਐਸੀ ਇੱਕ ਵਰਦਾਨ ਮੈਂ ਸਮਝਦਾ ਕਿ ਮੇਰੇ ਕੋਲ ਇੰਨੇ ਕੁ ਕੇਸਿਸ ਨੇ, ਮੈਂ ਤੁਹਾਨੂੰ 1000 ਤੋਂ ਜ਼ਿਆਦਾ ਕੇਸ ਦੱਸ ਸਕਦਾ। ਸਟੂਡੈਂਟਸ ਆਪਦੇ ਦੁੱਖ ਲੈ ਕੇ ਆਉਂਦੇ ਆ, ਜਿਹਨਾਂ ਕੋਲ ਪੈਸਾ ਨਹੀਂ ਹੁੰਦਾ, ਪੜ੍ਹਨਾ ਚਾਹੁੰਦੇ ਆ, ਮੇਰੀ ਤਰ੍ਹਾਂ ਕੋਈ ਘਰੋਂ ਨਹੀਂ ਸਪੋਰਟ ਹੈਗੀ, ਜਾਂ ਫਾਦਰ ਇਨ ਲਾਅ ਨਹੀਂ ਅਲਾਓ ਕਰ ਰਹੇ, ਜਾਂ ਆਰਥਿਕ ਮਜਬੂਰੀਆਂ ਨੇ, ਜਾਂ ਬੱਚਿਆਂ ਕਰਕੇ ਨਹੀਂ ਜਨਾਨੀਆਂ ਪੜ੍ਹ ਸਕਦੀਆਂ। ਤਾਂ ਮੈਂ ਸਮਝਦਾ ਕਿ ਜਿਹਨੇ ਨਿਸ਼ਚੇ ਜੁਆਇਨ ਕੀਤਾ, ਮੈਂ ਨਹੀਂ ਕਦੇ ਦੇਖਿਆ ਕਿ ਕਿਸੇ ਦਾ ਕੋਈ ਪੇਪਰ ਨਾ ਕਲੀਅਰ ਹੋਵੇ। ਖੈਰ ਇੰਸਟੀਟਿਊਟ ਤਾਂ ਸਾਰੇ ਵਧੀਆ ਹੁੰਦੇ ਆ, ਉਹ ਕਹਿੰਦੇ ਆ ਕਿ ਮੰਜ਼ਿਲੇ ਤੋਂ ਮਿਲ ਹੀ ਜਾਤੀ ਹੈ ਚਾਹੇ ਭਟਕ ਕਰ ਹੀ ਸਹੀ, ਮੰਜ਼ਿਲੇ ਤੋਂ ਮਿਲ ਹੀ ਜਾਤੀ ਹੈ ਚਾਹੇ ਭਟਕ ਕਰ ਹੀ ਸਹੀ, ਗੁਮਰਾਹ ਤੋਂ ਵੋ ਹੈ ਜੋ ਘਰ ਸੇ ਨਿਕਲੇ ਹੀ ਨਹੀਂ। ਕੀ ਬਾਤ! ਤਾਂ ਬੇਸਿਕਲੀ ਕੀ ਹੈ ਇਹਦੇ 'ਚ ਕਿ ਜਿਹਨੇ ਠਾਨ ਲਿਆ ਨਾ, ਉਹ ਕੁਛ ਵੀ ਕਰ ਸਕਦਾ, ਹਕੀਕਤ ਹੈ। ਬਸ ਉਹ ਚਾਰ ਚੀਜ਼ਾਂ ਦਾ ਮੁੱਲ ਪਾ ਲਓ ਕਿ ਮੇਰੇ ਕੋਲ ਮਾਂ ਪਿਓ ਹੈ, ਮੇਰੇ ਕੋਲ ਅੱਖਾਂ ਹੈ, ਮੇਰੇ ਕੋਲ ਹੱਥ ਪੈਰ ਹੈ, ਅਤੇ ਮੇਰੇ ਕੋਲ ਦਿਮਾਗ ਹੈ, ਮੈਂ ਤਾਂ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ, ਸਭ ਤੋਂ ਅਮੀਰ ਆਦਮੀ, ਮੈਂ ਤਾਂ ਕੁਛ ਵੀ ਕਰ ਸਕਦਾ। ਬਹੁਤ ਚੰਗੇ ਜੀ, ਥੈਂਕ ਯੂ, ਧੰਨਵਾਦ ਜੀ ਬਹੁਤ। ਨਿਸ਼ਚੇ ਸੌਰਭ ਸੇਠੀ ਜੀ ਨਾਲ ਗੱਲਬਾਤ ਕਰਕੇ ਬੜਾ ਚੰਗਾ ਲੱਗਿਆ, ਕਿਉਂਕਿ ਨਿਸ਼ਚੇ ਕਰ ਲੈਣਾ, ਤੈਅ ਕਰ ਲੈਣਾ, ਚੁਣ ਲੈਣਾ, ਕਹਿ ਲੈਣਾ ਦਿਮਾਗ ਨਾਲ, ਚੱਲ ਪੈਣਾ। ਜਿਹੜੇ ਬੰਦੇ ਘਰੋਂ ਨਹੀਂ ਨਿਕਲੇ ਉਹ ਸਿਰੇ ਲਾਉਂਦੇ। ਜੋ ਜਾਦੂ ਫਿਰ ਮਿਲਾਂਗੇ, ਸਤਿ ਸ਼੍ਰੀ ਅਕਾਲ।